सम्मान जो गुरु प्यारे गुरु सवारे सत्संगियों, वाहिगुरु जी का खालसा, सिख मिशन कॉलेज वालों चल रही इस गुरमत क्लास विच आप सारिआं नूं जी आया। अज दा साडा विशा अमृतसर साहब दे सरोवरां दे विच पाणी कित्थों आउंदा है, उहदा स्रोत की है, जिहनूं असीं हंसली आखदे हाँ, हंसली है की चीज़, ये पानी साफ किवें हुंदा, इहनूं क्लीन किवें कीता जांदा है, सारा इतिहास है हंसली का, जो वीर तेजिंदर सिंह जी साडे नाल सांझा कर रहे हैं। तो मैं वीर तेजिंदर सिंह जी नूं बेनती कर रहा हाँ कि अज दी विचार आरंभ कर। वीर तेजिंदर सिंह जी, वाहिगुरु जी का खालसा वाहिगुरु जी की फतह। ओंकार सतनाम करता पुरख निरभउ निर्वैर अकाल मूरत अजूनी सरनूर प्रसाद। वाहिगुरु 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 वाहिगुरु। वाहिगुरु जी का खालसा वाहिगुरु जी की फतेह। सिख मिशनरी कॉलेज के गुरमत क्लास दे विच देश विदेशों तो हाजिर सारे ही वीर भैणा नूं जी आया कहिंदा होया मैं आप जी दे नाल अज दे विषय की विचार जिहड़ी आरंभ करना चाहुंदा। जिवें कि वीर जी ने सानूं दस्सिया ही है कि अज दा विशा है कि जो दरबार साहब दे जो मेन सरोवर है इस दे नाल जिहड़े बाकी भी जिहड़े सरोवर लगदे हन, विवेक सर सरोवर, रामसर सरोवर, ये जिहड़े दूजे सरोवर होर भी हन, उन्हां सारयां दे विच पाणी जिहड़ा है उह कित्थों आउंदा है। तो मैं आप जी नूं इह दस्सां कि इह इतिहास जिहड़ा है उह बड़ा इंट्रस्टिंग है। इस दी जिहड़ी डिवेलपमेंट है उह किवें होई और हुण मौजूदा समें दे अंदर जिहड़ा है उह पाणी किस तरीके दे नाल इन्हां सरोवरां दे विच आउंदा है। तो आओ असीं इस दी आरंभता करिए। सिखां दे जो दिल हरिमंदर साहब ते इस दे अमृत सरोवर प्रति जो निष्ठा सत्कार ते श्रद्धा है उसनूं कोई भी शब्दां दे विच बयान नहीं कर सकता। सिखां दे इस पवित्र स्थान दे दर्शन दीदारियां ते इशनान लई असीं नित अरदास करदे हाँ, अरजोई करदे हाँ कि असीं सिखां दे केंद्री स्थान दे उपर जाइए और उत्थे जिहड़े गुरु साहब ने सरोवर जिहड़े बनाए हन उहनां दे विच असीं इशनान करके असीं जो भेदभाव खत्म करन दा जो परपस सीगा गुरु साहब दा, सभे सांझी वाल सदायन तो किसे ना दिसे बाहरा जियो, उहनां सारयां दे नाल जो छुआछात दा माहौल उस वक्त चल रहा सी और हुण वी चल रहा है उसनूं दूर करन वास्ते ये जिहड़े सरोवर हन ये एक बहुत ही जिहड़े शलाघायोग जिहड़ा है वो उद्यम सी और हुण वी इन्हां सरोवरां दे राहीं सिख जिहड़े जदों वी दरबार साहब आउंदे ने और इस स्थानां दे विच इन्हां सरोवरां दे विच इशनान करके अपनी प्रतिबद्धता जिहड़ी है वो सभे सांझी वालता दे नाल जिहड़ी है वह सांझी करदे हन और अपनी जान वार के भी कुछ ऐसा समा सी कि जिस वेले सिंघां नूं दरबार साहब दे अंदर आउण दी मत्था टेकण दी जिहड़ा सरोवरां दे विच इशनान करन दी जिहड़ी है उह सख्त मनाही सी उस वेले दी जिहड़ी मुगल सरकार सी हकूमत सी। लेकिन सिख जिहड़े हन साडा इतिहास दसदा है कि उहनां सरोवरां दे विच अपनी जान दी परवाह ना करदे होए उहनां सरोवरां दे विच आ करके चुभी लांदे सन और दरबार साहब दे अंदर दीवा बाल करके अपनी श्रद्धा नूं अर्पण करदे सन। तो सानूं गुरबाणी विचों भी इह सेध मिलदी है कि गुरबाणी दे विच जिहड़ा राम दे दासां दा सरोवर है भाव सात संगत है उत्थे असीं जा करके अपनी जिहड़ी मन दी मल मैल जिहड़ी है उह दूर करदे हाँ और बाहर जिहड़ा राम दासां दा सरोवर भाव सात संगत दा सरोवर जिहड़ा है जिहड़ा बाहर बनाया है गुरु रामदास पातशाह जी ने उहनां दे विच इशनान करके असीं अपने शरीर नूं निर्मल करदे हाँ
और भेदभाव एक दूजे का जड़ा है वो असी दूर कर दे। तो इस अमृत जल जड़ा है इतने शुरू होया है गुरु रामदास पातशाह जी ने किते हैं। ये पावन सरोवर का जल कितों आता है? ये बड़ा सवाल आम साध संगत मन में होता है कि कई इस कहते हैं कि ये थले कोई सोमासी पानी का शुरू दे विच ते उसके उपर यह वड्डा जड़ा है सरोवर बनाया गया, पर बहुतियां नूं ये नहीं पता कि इस दा पिछला इतिहास भी काफ़ी अहम है। इस दे नाल ही यह दसना भी जरूरी समझदा हां कि चार सदियां तो बाद भी पावन सरोवर च जल पाउण दी विधि भी बहुत ही विशेष है। यह भी दसना बनता है कि 1783 साल तो पहला अमृतसर सरोवर विच बारिश का पानी जमा कर लिया जाता सी जां आउड समय हटा राही रहटा राही खूहां दे पानी नाल इस पावन सरोवर नूं भरिया जाता सी, जिस विच सिख संगतां दूरों दराड़ों जो दरबार साहब दर्शन करन आउंदियां सन वह भी इत्थे इशनान करदियां सन। 1783 विच बरसात दे मौसम सौण भादरों के दिनों विच भी वर्खा ना होण करके अजही औड़ लगी कि सरोवर का जल बिल्कुल ही सुक गया। यह वह वरा सी जिस वरे सरदार बघेल सिंह जी ने भाई जस्सा सिंह रामगढ़िया और सरदार जस्सा सिंह आलूवालिया ने दिल्ली फतेह की सी, कि वह भी माइलस्टोन इस 1783 साल के विच होया। ये खूहां का पानी भी बहुत हेठा उतर गया जिस कारण हड्डा राही भी सरोवर च जल ना पाया जा सकया। ते इस कारण उस समय संगतां अमृत सरोवर के इशनान तो वांझियां हो गई। फिर श्री हरिमंदर साहब के ग्रंथी साहिबान ते संगतां ने शहर के मुखी सज्जना ने इकट्ठे होके उदासीन महापुरख महंत संतोख दास जी निर्वाण ते महंत प्रीतम दास जी निर्वाण जो उस समय उदासी संप्रदाय दे मुखी सन ते जिन्हां ने समुचे पंथ च बहुत ही उन्हां नूं करनी वाले महापुरख मनिया जांदा सी, उन्हां नूं मिल के बेनती कीती कि अमृतसर सरोवर लई पानी दा कोई पक्का प्रबंध कीता जावे ता जो इस सरोवर पानी नाल अठे पैर ते 12 महीने ही भरिया रह सके। इत्थे ये भी दसना योग है कि इस जगह दे उपर जड़ा है संगतां जड़ियां हन वो इस गल तो बड़िया परेशान सन कि दरबार साहब दे अंदर हुण असी किवें इशनान करांगे। ये जड़े उदासीन महापुरुख सन उन्हां ने जिस वेले सिंह जड़े सन उन्हां दे सिरां दे मुल पए सन तो वह अपनी होंद दी लड़ाइया जड़ी हन उह लड़ रहे सन, तो उस समय अंदर ये जो उदासी और निर्मले महापुरुख सन उन्होंने गुरुद्वारों का प्रबंध जड़ा है वह संभालिया होया सी। तो ये बिल्कुल सही है कि उन्होंने दोनों महापुरखों योग समझ के वो क्योंकि वह प्रबंध भी देखते सन उन्होंने बेनती की गई कि तुसी ये जड़ा काम है अपने जिम्मे लो। सो दोहां महापुरखों ने इस नूं धार्मिक ते सब लई कल्याणकारी कारज समझ के 587 साधुआं नूं नाल लै के उस समय दे पठानकोट दे हाकम जो कि भंगी सरदार देसा सिंह सन उन्हां जी पास गए ते उन्हां नूं इस गुरु कारज दे कारज लई रावी दरिया विचों माधोपुर तों हंसली भाव छोटी नहर कढ के जल अमृतसर सरोवर पाउण दी लई उन्हां नूं बेनती कीती। तो मैं भी इत्थे दस दिया कि हंसली का मतलब है कि छोटी नहर। आम तौर पर सानू इन्हां हंसली के अर्थां का पता नहीं है। पिछे जे जदों कोई खुदाई हुई अकाल तख्त साहब के पिछले पासे तो उदों भी वह खुदाई के विचों जड़े जड़ा एक रस्ता मिलिया कोई बिल्डिंग मिली तो उहदे बारे भी काफ़ी जड़ा है वो संगतां दे विच चर्चा दे विच रहा कि ये की है ये क्यों इन्ना सरोवर दे विच साइडां दे उत्ते इहो जी चीज़ ते क्यों जिहड़ी बिल्डिंग बनी हुई है। तो ये असी समझ लईए कि उन्हां ये हंसली दे हिस्से सन
जड़े के जिन्हों के बारे असी अज गल कर रहे और ये जड़े जड़े हंसली है जो वाटर कैनाल है नहर है ये जो दरावी तो लिया गई उसके बारे असी अज विचार करांगे डिटेल विच उन्हां नू चौहों पासियां तो दरबार साहब के जड़े सरोवर है उहदे विच उहनू संसली नू बना करके उहदा पानी जड़ा है उस सरोवर दे विच पाएगा। तो असी गल कर रहे सां कि दोनों महापुरखों ने जड़े भंगी सरदार देसा सिंह जी पास सन पठानकोट के हाकम सन उन्हां कोल जा करके बेनती की इन्हां महापुरखों ने और 500 होर जड़े जड़े वीर सन पैना सन वो सारे जड़े हैं उत्थे पहुंचे। उन्हां दे कहन मुताबक अपने इलाके च अपने खर्च नाल हंसली पटवा के जल अग्गे तो अगे तोरिया गया। तो ये जो जिम्मेवारी सरदार देसा सिंह जी पंगी पाई गई तो उन्होंने एक स्कीम बनाई कि जिथों जिथों भी ये पानी जड़ा है दरबार साहब तक जाएगा पठानकोट तो अमृतसर तक वो जड़े भी रस्ते होंगे उन्होंने जड़े सरदार होंगे वो उस इलाके उसकी खुदाई और उसका रख रखाव का जड़ा है वो खर्चा जड़ा अपने को करेंगे। तो इस तरह ये हंसली का जल दरिया रावी विचों निकल के संमत 1842 विक्रमी भाव 1785 ईस्वी विच अमृतसर ते तरन तारण के सारे सरोवरां च पैन लगा। तो सानू ये गल समझ आ गई कि पंगी सरदार देसा सिंह जी और उदासीन महापुरख जड़े संत प्रीतम दास जी सन उन्हां दे इस उद्यम सदका और महंत महापुरश संतोख दास जी निर्वाण दे उद्यम सदका ये जड़ा कारज है इसनों पंगी सरदार देसा सिंह ने अपने हथी लिया ते 1785 ईस्वी विच ये अमृतसर दे तरन तारण दे सारे सरोवर अमृतसर ते तरन तारण दे सारे सरोवरां च ये जल रावी दा हंसली दे राही छोटी नहर दे राही पानी ते सरोवरां च पैन लग गया। सिर्फ यही नहीं हंसली दे निर्माण दा इतिहास भी बहुत रोचक है। आओ इस बारे भी गल करिए कि पठानकोट तो अमृतसर तक हंसली बनाउणा कोई छोटी गल नहीं सी। महाराजा रणजीत सिंह दे राज तक ते अंग्रेज राज आउण तक सरोवरां दे जल दा मामला माफ सी, पर जदों अंग्रेज सरकार ने पंजाब ते कब्जा कीता ते उन्हां दे राज विच श्रोमणी गुरद्वारा प्रबंधक कमेटी दा प्रबंध आ जाण समय 1930-31 च सरोवरां नूं हंसला दा हंसली राहीं जिहड़ा पानी मिलदा सी उस ते नहरी महकमा पानी दा आबियाना म्यूनिसिपल कमेटी अमृतसर कोलों 3000 रुपए सालाना वसूल करदे सी। तो अंग्रेज सरकार जिहड़ी है वह श्रोमणी गुरद्वारा प्रबंधक कमेटी तो यह जो जल सरोवरां विच हंसली राहीं आउंदा सी रावी दरिया तो उसदे 3000 रुपया सालाना जिहड़ा है वह वाटर टैक्स के रूप के उन्हां कोलों ये लैंदे सन, क्योंकि सरोवरां विच जिहड़ा वाधू जल बाहर जांदा सी म्यूनिसिपल कमेटी उस नूं सिंचाई लई जिमीदारां नूं दे के उन्हां पासों मामला वसूल करदी सी। सूए दे मोगे तों लै के शहर पनाह तक हंसली तीन हिस्सों च तीन पासियां तों कच्ची ते उपरों खुली होण करके जिथे जल नाल वधेरे मात्रा विच मिट्टी ते गार मिल के सरोवर विच पहुंचदी सी उत्थे हंसली विच वगदे जल विच कई कुछ डिगण दे नाल पवित्रता जल दी वी भंग हुंदी सी। इस लई 1919 ईस्वी नूं जदों पंजाब भर दे विच मार्शल लॉ सी उस समय श्रीमान संत गुरमुख सिंह जी ते संत साधु सिंह जी पटियाले वालियां ने संतोख सर राम सर ते विवेक सर दे सरोवरां नूं जल पहुंचाउण वालियां हंसलियां पक्कियां करन दी सेवा दा बीड़ा चुकिया। पावन सरोवर नूं जल पहुंचाउण वालियां हंसलियां जदों पक्कियां हो गईयां तां फिर तरन तारण साहिब दी हंसली नूं पक्का करना शुरू कीता गया। श्री अमृतसर साहिब विखे
ਹੰਸਲੀ ਦੇ ਨਿਰਮਾਣ ਸਮੇਂ ਮੋਗੇ ਦੇ ਨੇੜੇ ਤਾਲ ਬਣਾਏ ਗਏ। ਇਹਨਾਂ ਵਿੱਚ ਸੰਤ ਸਾਹਿਬਾਨ ਤਿਆਰ ਕਰਵਾਏ ਗਏ। ਇਹਨਾਂ ਵਿੱਚ ਸੱਤ ਸਾਹਿਬਾਨ ਤਿਆਰ ਕਰਵਾਏ ਗਏ। ਤਾਲ ਬਣਾਉਣ ਦਾ ਮੁੱਖ ਕਾਰਨ ਇਹ ਸੀ ਕਿ ਜਲ ਵਿੱਚ ਰਲੀ ਮਿੱਟੀ ਤੇ ਰੇਤ ਉੱਥੇ ਹੀ ਬੈਠ ਜਾਏ। ਹੰਸਲੀ ਵਿੱਚ ਕੁਝ ਫਾਸਲੇ ਤੇ ਸਫਾਈ ਆਦਿ ਕਰਨ ਲਈ ਪੇਚਾਂ ਵਾਲੇ ਮੁੱਗ ਬਣਾਏ ਗਏ, ਜਿਨ੍ਹਾਂ ਰਾਹੀਂ ਹੰਸਲੀ ਵਿੱਚ ਉਤਰ ਕੇ ਸਫਾਈ ਦੇ ਤੇ ਮੁਰੰਮਤ ਆਦਿ ਕੀਤੀ ਜਾਂਦੀ ਸੀ। ਇਹ ਵੀ ਦੇਖਿਆ ਕਿ ਉਸ ਵੇਲੇ ਵੀ ਇਹ ਸਿੱਖ ਸੰਗਤਾਂ ਦੇ ਮਨ ਵਿੱਚ ਇਹ ਭਾਵਨਾ ਸੀ ਕਿ ਜਿਹੜਾ ਵੀ ਜਲ ਸਰੋਵਰ ਵਿੱਚ ਆਵੇ ਉਸਦੇ ਵਿੱਚ ਕੋਈ ਜਿਹੜੀ ਹੈ ਉਹ ਮਿਲਾਵਟ ਨਹੀਂ ਹੋਣੀ ਚਾਹੀਦੀ, ਉਹਦੇ ਅੰਦਰ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਤੋ ਇਸ ਗੱਲ ਨੂੰ ਵੀ ਜਿਹੜਾ ਹੈ ਉਸ ਵੇਲੇ ਅਟੈਂਡ ਕੀਤਾ ਗਿਆ ਔਰ ਇਸ ਨੂੰ ਪੱਕਾ ਕਰਕੇ ਸਫਾਈ ਆਦਿ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੀਤਾ ਗਿਆ। ਪਾਵਨ ਸਰੋਵਰ ਨੂੰ ਛੇਤੀ ਹੀ ਇਹਦੀਆਂ ਜਿਹੜੀ ਛੱਤ ਹੈ ਹੰਸਲੀ ਦੀ ਉਸਨੂੰ ਉੱਚਾ ਕਰ ਦਿੱਤਾ ਗਿਆ ਕਿ ਇਸ ਵਿੱਚ ਇੱਕ ਆਦਮੀ ਤੁਰ ਫਿਰ ਸਕਦਾ ਸੀ ਤੇ ਸਫਾਈ ਤੇ ਮੁਰੰਮਤ ਆਦਿ ਬਹੁਤ ਹੀ ਆਸਾਨੀ ਨਾਲ ਕਰ ਸਕਦਾ ਸੀ। ਸੇਵਾ ਦੇ ਇਸ ਮਹਾਨ ਕਾਰਜ ਨੂੰ ਸ਼ਲਾਘਾਯੋਗ ਉੱਦਮ ਪ੍ਰੇਮ ਭਾਵ ਤੇ ਸੰਗਤਾਂ ਦੇ ਸਹਿਯੋਗ ਨੇ ਹੀ ਸਿਰੇ ਚੜਾਇਆ ਜਾ ਸਕਿਆ। ਉਹ ਸਹਿਯੋਗ ਨੇ ਹੀ ਇਸ ਸਾਰੇ ਕੰਮ ਨੂੰ, ਉਹਦੇ ਸੰਗਤਾਂ ਦਾ ਮਹਾਂਪੁਰਖਾਂ ਦਾ ਵੀ ਸਹਿਯੋਗ ਸੀ, ਸੰਗਤਾਂ ਦਾ ਵੀ ਸਹਿਯੋਗ ਸੀ, ਤੋ ਜਿਹੜੇ ਇਸ ਸੇਵਾ ਨੂੰ ਜਿਹੜੇ ਹਨ ਉਹ ਬੜੀ ਪ੍ਰੇਮ ਸ਼ਰਧਾ ਦੇ ਨਾਲ ਕਰਦੇ ਸਨ। ਤੋ ਸਾਇਆ ਸੰਗਤਾਂ ਨੇ ਵੀ ਮਾਇਆ ਦੇ ਖੁੱਲੇ ਗੱਫੇ ਅਰਦਾਸ ਕਰਵਾਏ ਇਸ ਕਾਰਜ ਲਈ। ਉੱਥੇ ਹੀ ਹੱਥੀਂ ਸੇਵਾ ਕਰਕੇ ਸੰਗਤਾਂ ਨੇ ਜਨਮ ਵੀ ਆਪਣਾ ਸਫਲ ਕੀਤਾ। ਦਰਬਾਰ ਸਾਹਿਬ ਦੀ ਕਮੇਟੀ ਵੱਲੋਂ 1,000 ਰੁਪਏ ਮਾਹਵਾਰ ਖਰਚ ਕੀਤਾ ਜਾਂਦਾ ਸੀਗਾ ਇਹਨਾਂ ਹੰਸਲੀਆਂ ਦੀ ਰੱਖ ਰਖਾਵ ਸਫਾਈ ਵਾਸਤੇ। ਸ਼ਹਿਰ ਪਨਾਹ ਤੋਂ ਬਾਹਰ ਹੰਸਲੀ ਦੇ ਦੋਹਾਂ ਪਾਸੇ ਪਟੜੀਆਂ ਸਨ ਜਿਨ੍ਹਾਂ ਉੱਤੇ ਕਾਫੀ ਰੁੱਖ ਲੱਗੇ ਸੀ ਤੇ ਇਹ ਰੁੱਖ ਹੰਸਲੀ ਪੱਕੀ ਹੋਣ 'ਚ ਰੋਕ ਸਮਝੇ ਪਰ ਉਹਨਾਂ ਰੁੱਖਾਂ ਨੂੰ ਕਟਵਾ ਕੇ ਉਹਨਾਂ ਦੀ ਥਾਂ ਹੋਰ ਨਵੇਂ ਬੂਟੇ ਲਗਾਏ ਗਏ। ਸ਼ਹਿਰ ਵਿੱਚ ਹੰਸਲੀ ਦੇ ਆਲੇ ਦੁਆਲੇ ਦੀ ਜ਼ਮੀਨ ਖਾਲੀ ਹੈ ਤੇ ਇਸ ਉੱਪਰ ਕੋਈ ਗੁਆਂਢੀ ਮਕਾਨ ਛੱਜਾ ਤੇ ਪਰਨਾਲਾ ਆਦਿ ਨਹੀਂ ਵਧਾ ਸਕਦਾ, ਨਾ ਹੀ ਕਿਸੇ ਹੋਰ ਕਾਰਜ ਦੇ ਲਈ ਇਸ ਦੀ ਵਰਤੋਂ ਹੋ ਸਕਦੀ ਹੈ। ਮਾਲ ਦੇ ਕਾਗਜ਼ਾਂ ਵਿੱਚ ਹੰਸਲੀ ਦੇ ਇਸਦੇ ਇਰਦ ਗਿਰਦ ਦੀ ਜ਼ਮੀਨ ਦੀ ਮਾਲਕੀ ਦਾ ਇੰਦਰਾਜ ਆਫ ਰਜਿਸਟਰੀ ਸ੍ਰੀ ਦਰਬਾਰ ਸਾਹਿਬ ਦੇ ਨਾਂ ਬਦਸਤੂਰ ਦਰਜ ਹੈ। ਇਸਦੇ ਨੇੜਲੀ ਜ਼ਮੀਨ ਸਣੇ ਸੰਗੇ ਲੱਗੇ ਸਾਰੇ ਦਰਖਤਾਂ ਦੀ ਮਾਲਕੀ ਵੀ ਸ੍ਰੀ ਦਰਬਾਰ ਸਾਹਿਬ ਦੀ ਹੀ ਹੈ। 1983 ਵਿੱਚ ਪੰਜਾਬ ਸਰਕਾਰ ਨੇ ਇਸ ਪਾਸੇ ਵੱਲ ਹੋਰ ਤਵੱਜੋ ਦਿੱਤੀ ਤੇ 36 ਲੱਖ ਰੁਪਏ ਖਰਚ ਕੇ ਸੂਏ ਦੀ ਬਜਾਏ ਵੱਡੀ ਨਹਿਰ ਵਿੱਚੋਂ ਨਵੀਂ ਹੰਸਲੀ ਬਣਾ ਕੇ ਅੰਮ੍ਰਿਤਸਰ ਜਲੰਧਰ GT ਰੋਡ ਦੇ ਖੱਬੇ ਪਾਸੇ ਨਹਿਰ ਦੇ ਪੁਲ ਤੋਂ ਨੇੜੇ ਉੱਪਰਲੇ ਪਾਸੇ ਨਹਿਰ ਵਿੱਚ ਮੋਗਾ ਲਾ ਕੇ ਭਾਵ ਉਹਦੇ 'ਚ ਰਸਤਾ ਬਣਾ ਕੇ ਪਾਣੀ ਹੰਸਲੀ ਵਿੱਚ ਛੱਡਿਆ ਗਿਆ। ਇਹ ਇੰਪੋਰਟੈਂਟ ਡਿਵੈਲਪਮੈਂਟ ਹੈ ਕਿਉਂਕਿ ਪਹਿਲਾਂ ਜਿਹੜੀ ਹੈ ਉਹ ਕੱਚੀ ਹੰਸਲੀ ਸੀ, ਫਿਰ ਉਸਨੂੰ ਪੱਕਿਆ ਕੀਤਾ ਗਿਆ ਤੇ ਫਿਰ ਉਹ ਉਸ ਪਾਣੀ ਨੂੰ ਜਿਹੜਾ ਹੈ ਹੋਰ ਸਾਫ਼ ਰੱਖਣ ਵਾਸਤੇ ਇਸ ਨੂੰ ਵੱਡੀ ਨਹਿਰ ਦੇ ਵਿੱਚ ਹੰਸਲੀ ਨੂੰ ਵੱਡੀ ਨਹਿਰ ਦੇ ਵਿੱਚੋਂ ਜਿਹੜਾ ਹੈ ਪਾਣੀ ਦੇਣਾ ਜਿਹੜਾ ਸ਼ੁਰੂ ਕੀਤਾ ਗਿਆ 1983 ਵਿੱਚ। ਇਸ ਦੇ ਲੱਗਣ ਵਾਲਾ ਸੀਮੈਂਟ ਜਿਹੜੀ ਇਹ ਨਵੀਂ ਜਿਹੜੀ ਹੈ ਵੱਡੀ ਨਹਿਰ ਬਣਾਈ ਗਈ ਉਸ 'ਤੇ ਜਿਹੜਾ ਖਰਚਾ ਆਇਆ ਲੱਗਣ ਵਾਲਾ ਸੀਮੈਂਟ ਬਜਰੀ ਰੇਤਾ ਤੇ ਲੋਹਾ ਆਦਿ ਦਾ ਖਰਚ ਪੰਜਾਬ ਸਰਕਾਰ ਨੇ ਕੀਤਾ। ਇਸ 'ਤੇ ਵਿਸ਼ੇਸ਼ ਤੌਰ 'ਤੇ ਬਾਬਾ ਖੜਕ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ ਨੇ ਹੱਥੀਂ ਸੇਵਾ ਜਿਹੜੀ ਹੈ ਸੰਗਤਾਂ ਕੋਲੋਂ ਕਰਵਾਈ, ਉਹਨਾਂ ਨੂੰ ਪ੍ਰੇਰਣਾ ਦੇ ਕੇ। 1984 ਦੇ ਘੱਲੂਘਾਰੇ ਮਗਰੋਂ
करीब 12 अक्टूबर 1984 तो शुरू हुई कार सेवा तो बाद 17 अक्टूबर नू नवी हंसली राही अमृतसर सरोवर च जल पाउण दा काम आरंभिया। तो ये जो वड्डी नहर वड्डी हंसली जे पानी पाना पाया शुरू किया वड्डी नहर तो इसका पानी 17 अक्टूबर 1984 नू जड़ा है वह अमृतसर सरोवर दे विच पैना आरंभ हो गया। तो पावन सरोवर च जल पहुँचाउण करके उपरोक्त नहर का नाम सिखा वाली नहर जा हंसली पै गया। महंत संतोख दास जी ने अपने खर्च से हंसली नू पक्का कराया जड़ी नवी बनी सी। पठानकोट तो अमृतसर तक जिथे जिथे हंसली लंघी उत्थे दे मिसली सरदारा ने आपो अपने इलाके च हंसली पटाउण दी सेवा करके खूब जस कटिया। संगतां ने उन्हां दी इस सेवा नू बहुत सलाया। मिसल कन्हैया वालों अमर सिंह बंगा जी सरदार जी परगना वालों सुजानपुर धर्मकोट ते ब्रह्मपुर दे रस्त्यों जय सिंह कन्हैया परगना वालों गुरदासपुर बटाला ते फतेहगढ़ देसा सिंह परगना वालों सुजानपुर दे कुछ पिंडां विचों ते मिर्जा सिंह परगना वालों रतनगढ़ रामपुर ते अजनाला दे राज सेवा निभाई गई। उन्होंने इन्हों इलाकों में अपने अपने जिथों हंसली लंघी उस हंसली का पटाउण का काम और उसकी रख रखाव का जिम्मेवारी जी है वो अपने जिम्मे ली और उसकी बड़ी संगत जी है वो शलाघा हुई। इस तरह रामगढ़िया मिसल विच मिसल दी मोडी जस्सा सिंह रामगढ़िया जी ने कादियां बटाला ते कला नोड़ दे पिंडां दी सेवा संभाली। मिसल पंगियां विचों सरदार देसा सिंह आदि सरदारा ने परगना पठानकोट ते कुछ पिंड कोहाली ते मजीठा इलाके च भी सेवा जिहड़ी है निभाई। सो असीं देखिया ते किस तरह जिवें के मीह दा पानी जिहड़ा है सरोवरां विच पैंदा सी और जिस वेले जड़ा पानी 1783 विच मीह नहीं पिया तो उस मीह ना पैन करके दरबार साहब दे तरन तारण दे सरोवरां दे विच जल जड़ा है वह सुक गया। इतों तक कि खूहां दे विच भी जड़ा जल वह सुक गया। तो किवें संगतां ने और महंत जड़े निरंजनीय सीगे जड़े निर्बाण महंत सीगे सेवा पंथ अपने उन्होंने इस दी जिम्मेवारी लै करके और मिसरां दे सरदारां नूं अपने नाल मिला के ये बड़ा महान कार्य जड़ा है वो कीता ते पक्के तौर दे उपर पानी जड़ा है वो रावी दरिया तो दरबार साहब दे इन्हां सरोवरां विच तरन तारण साहब दे सरोवरां दे विच पैना जड़ा है वो आरंभ हो गया। इत्थे ये भी दसना जरूरी बनता है कि अंग्रेज सरकार आउण ते उन्हां इस हंसली का मुढ़ला हिस्सा वरतों विच लिया के इस दियां दो शाखा उपर बारी दुआब लाहौर ब्रांच ते दूजी लोअर ब्रांच बाही दुआब कसूर सबराओं ब्रांचा कढ़ियां जिसका नाम जेनू वाला रजवाहा है। तुंग पिंड कोल इस सूए विच मोगा ला के पानी हंसली राही अमृतसर सरोवर विच पाया गया। तो यह तुंग पिंड सी जिस दे कोलों मोगा ला के ये पानी हंसली राही अमृतसर सरोवर विच पाया गया। पहला हंसली विच किसी की जमीन नू पानी नहीं सी दिता जांदा पर बाद विच सरबराहां दी रजाबंदी नाल आले दुआले दियां जमीनां ते बागां वालियां ने इस हंसली दा पानी वरतों विच लियाउणा शुरू कर दिता। तो पहला ये हंसली सूए तो शहर पनाह तक कच्ची सी पर उस उपरों खुली सी। नाल ही पहला इको शाखा सी मगरों घ्यो मंडी कोलों इस दियां तीन शाखा हो गई। सो जिन्हां विचों पहली दरबार साहब साख दूसरी संतोख सर ते तीसरी विवेक सर राम सर साख बन गई।
ਅਸੀਂ ਇਹ ਦੇਖਿਆ ਹੈ ਕਿ ਕਿਸ ਤਰ੍ਹਾਂ ਸਿੱਖ ਸੰਗਤਾਂ ਨੇ ਔਰ ਮਹੰਤਾਂ ਨੇ ਆਪਣੀ ਅਨਥਕ ਸੇਵਾ ਦੁਆਰਾ ਮਿਸਲ ਦੇ ਸਰਦਾਰ ਜਿਹੜੇ ਸਨ ਉਹਨਾਂ ਦੀਆਂ ਪੰਗੀ ਸਰਦਾਰਾਂ ਦੀਆਂ ਔਰ ਜਿਹੜੇ ਰਸਤੇ ਵਿੱਚ ਜਿਹੜੇ ਆਉਂਦੇ ਸਨ ਜਿਹਨਾਂ ਦੇ ਕੋਲ ਉਸ ਇਲਾਕੇ ਦਾ ਇੰਚਾਰਜ ਸੀ, ਮਿਸਲ ਦਾ ਇੰਚਾਰਜ ਸੀ, ਉਹਨਾਂ ਨੇ ਵੀ ਆਪਣੀ ਸੇਵਾ ਲਾ ਕੇ ਇਸ ਕੰਮ ਨੂੰ ਜਿਹੜਾ ਹੈ ਨੇਪਰੇ ਚਾੜਿਆ ਤੇ ਹੁਣ ਦਰਬਾਰ ਸਾਹਿਬ ਦੇ ਅੰਦਰ ਸਰੋਵਰ ਜਿਹੜਾ ਹੈ ਉਹ ਇਹਨਾਂ ਹੀ ਹੰਸਲੀਆਂ ਦੇ ਦੁਆਰਾ ਆਉਂਦਾ ਹੈ। ਤੋ ਹੰਸਲੀ ਤੋਂ ਭਾਵ ਇੱਕ ਵਾਰੀ ਫਿਰ ਦੱਸ ਦੇਈਏ ਕਿ ਇੱਕ ਛੋਟੀ ਨਹਿਰ ਹੁੰਦਾ ਹੈ ਤੇ ਉਸ ਨਹਿਰ ਦੇ ਰਾਹੀਂ ਪਾਣੀ ਇਹ ਅੰਦਰ ਆਉਂਦਾ ਹੈ। ਤੋ ਹੁਣ ਵੀ ਹੰਸਲੀ ਉਸੇ ਤਰੀਕੇ ਨਾਲ ਜਿਹੜੀ ਹੈ ਉਹ ਬਰਕਰਾਰ ਹੈ। ਇਹ ਜਨਾਬ ਦਰਬਾਰ ਸਾਹਿਬ ਦੇ ਵਿੱਚ ਸਰੋਵਰ ਹੈ, ਇਸ ਦੀ ਸੇਵਾ ਜਿਹੜੀ ਹੈ ਉਹ ਸੰਗਤਾਂ ਜਿਹੜੀਆਂ ਹਨ ਉਹ ਨੇਤਾ ਪ੍ਰਤੀ ਜਿਸ ਵੇਲੇ ਉਹ ਦਰਬਾਰ ਸਾਹਿਬ ਆਉਂਦੀਆਂ ਹਨ ਇੱਥੇ ਇਸ਼ਨਾਨ ਕਰਕੇ ਔਰ ਫਿਰ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਨਤਮਸਤਕ ਹੁੰਦੀਆਂ ਹਨ। ਤੋ ਇਸ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਸਮੇਂ ਸਮੇਂ ਅਨੁਸਾਰ ਜਿਹੜੀ ਹੈ ਦਰਬਾਰ ਸਾਹਿਬ ਦੇ ਸੇਵਾ ਹੁੰਦੀ ਰਹਿੰਦੀ ਹੈ। ਇਹਦੇ ਅੰਦਰ ਜਿਹੜੀ ਵਿੱਚੋਂ ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਕਾਬ ਕੱਢਣ ਦੀ ਜਿਹੜੀ ਸੇਵਾ ਹੈ ਜੋ ਇਸ਼ਨਾਨ ਕਰਨ ਦੇ ਦੌਰਾਨ ਜੋ ਰੇਤ ਜਾਂ ਹੋਰ ਚੀਜ਼ ਮਿੱਟੀ ਵਗੈਰਾ ਇਕੱਠੀ ਹੋ ਜਾਂਦੀ ਹੈ ਉਹਨੂੰ ਸੰਗਤਾਂ ਬੜੀਆਂ ਸ਼ਰਧਾ ਦੇ ਨਾਲ ਜਿਹੜੀ ਹੈ ਉਹ ਉਸਨੂੰ ਕੱਢਦੀਆਂ ਹਨ ਔਰ ਆਪਣਾ ਆਪਣਾ ਫਰਜ਼ ਸਮਝਦੀਆਂ ਹਨ ਕਿ ਅਸੀਂ ਇਹ ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਜਿਹੜੀ ਹੈ ਉਹ ਕਰਨੀ ਹੈ। ਉਹ ਬੜੀ ਸ਼ਿੱਦਤ ਦੇ ਨਾਲ, ਮੈਂ ਇੱਥੇ ਇੱਕ ਇੰਸੀਡੈਂਟ ਦੱਸਾਂ ਕਿ ਅੰਗਰੇਜ਼ਾਂ ਦੇ ਸਮੇਂ ਵਿੱਚ ਇੱਕ ਵਾਰੀ ਦਰਬਾਰ ਸਾਹਿਬ ਦੇ ਸਰੋਵਰ ਦੀ ਜਿਹੜੀ ਹੈ ਸਫਾਈ ਕਰਨੀ ਸੀ ਤਾਂ ਉਸ ਵੇਲੇ ਜਿਹੜਾ ਉਸ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਸੀ ਉਸਨੂੰ ਕਿਹਾ ਗਿਆ ਵੀ ਇਹ ਸੇਵਾ ਕਰਨੀ ਹੈ ਤੇ ਉਹਨੇ ਆਪਣੇ ਅਫਸਰ ਨਾਲ ਕਰਕੇ ਵਿਚਾਰ ਵਟਾਂਦਰਾ ਕਰਕੇ ਜੋ ਪ੍ਰੋਜੈਕਟ ਤਿਆਰ ਕੀਤਾ ਉਸ ਅਨੁਸਾਰ ਇਸ ਕਾਰਜ ਲਈ 6 ਮਹੀਨੇ ਦਾ ਸਮਾਂ ਜਿਹੜਾ ਹੈ ਉਹਨਾਂ ਨੇ ਮੰਗਿਆ ਕਿ ਇਹ ਸਰੋਵਰ ਇਤਨਾ ਵੱਡਾ ਹੈ ਕਿ ਇੰਨਾ ਡੂੰਘਾ ਹੈ, ਵਿਸ਼ਾਲ ਹੈ ਕਿ ਇਸ ਦੀ ਸਫਾਈ ਲਈ ਸਾਨੂੰ ਘੱਟੋ ਘੱਟ 6 ਮਹੀਨੇ ਚਾਹੀਦੇ ਨੇ। ਲੇਕਿਨ ਉਸ ਵੇਲੇ ਦੇ ਜਿਹੜੇ ਦਰਬਾਰ ਸਾਹਿਬ ਦੇ ਪ੍ਰਬੰਧਕ ਸਨ ਉਹਨਾਂ ਨੇ ਸੰਗਤਾਂ ਨੂੰ ਅਪੀਲ ਜਾਰੀ ਕੀਤੀ ਕਿ ਅਸੀਂ ਸਰਕਾਰ ਕੋਲੋਂ ਇਹ ਕੰਮ ਨਹੀਂ ਕਰਵਾਉਣਾ ਤੇ ਅਸੀਂ ਆਪ ਜਿਹੜੇ ਮਿਲ ਕਰਕੇ ਸ਼ਰਧਾ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜਨਾ ਹੈ। ਤੇ ਸਾਰੀ ਸੰਗਤਾਂ ਨੇ, ਇਹ ਬੜੇ ਮਾਣ ਵਾਲੀ ਗੱਲ ਹੈ ਕਿ 3 ਦਿਨਾਂ ਦੇ ਅੰਦਰ ਸਾਰੇ ਸਰੋਵਰ ਦੀ ਬਹੁਤ ਵਧੀਆ ਸਫਾਈ ਜਿਹੜੀ ਹੈ ਉਹ ਕਰਕੇ ਔਰ ਆਪਣਾ ਜਨਮ ਜਿਹੜਾ ਹੈ ਉਹ ਬੜਾ ਧੰਨ ਕੀਤਾ। ਅਸੀਂ ਹੁਣ ਵੀ ਦੇਖਦੇ ਹਾਂ ਕਿ ਹੁਣ ਵੀ ਜਦੋਂ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਹੈ ਸਫਾਈ ਦੀ ਮੁਹਿੰਮ ਚੱਲਦੀ ਹੈ ਉਦੋਂ ਵੀ ਸੰਗਤਾਂ ਦੂਰੋਂ ਦੂਰੋਂ ਈਵਨ ਵਿਦੇਸ਼ਾਂ ਤੋਂ ਵੀ ਅਗਲੇ ਛੁੱਟੀਆਂ ਲੈ ਕਰਕੇ ਇਸ ਆਪਣੇ ਪਵਿੱਤਰ ਕਾਰਜ ਨੂੰ ਆਪਣੀ ਜ਼ਿੰਮੇਵਾਰੀ ਸੇਵਾ ਸਮਝ ਕੇ ਜਿਹੜੀ ਹਨ ਕਰਦੀਆਂ ਹਨ। ਹੁਣ ਪਿਛਲੇ ਕੁਝ ਇੱਕ ਸਾਲਾਂ 'ਚ ਤਕਰੀਬਨ ਮੇਰਾ ਖਿਆਲ 10 ਸਾਲ ਹੈ ਉਸ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਕੁਝ ਜਿਹੜੇ ਆਟੋ ਵਾਟਰ ਕਲੀਨਿੰਗ ਜਿਹੜੇ ਉਹ ਸਿਸਟਮ ਹਨ ਉਹ ਇੰਸਟਾਲ ਕੀਤੇ ਗਏ ਹਨ। ਉਹਨਾਂ ਰਾਹੀਂ ਜਿਹੜਾ ਜਲ ਹੈ ਉਹ ਜਿਵੇਂ ਅਸੀਂ ਘਰਾਂ ਦੇ ਵਿੱਚ ਆਪਣੇ ਐਕੁਆ ਗਾਰਡਸ ਜਾਂ ਹੋਰ ਚੀਜ਼ਾਂ ਲਗਾਈਆਂ ਹੋਈਆਂ ਹਨ ਉਹ ਇੱਕ ਬੜਾ ਵੱਡਾ ਵਿਸ਼ਾਲ ਸਿਸਟਮ ਜਿਹੜਾ ਹੈ ਉਹ ਜਿਹੜਾ ਹੈ ਸਰੋਵਰ ਦੇ ਅੰਦਰ ਲੱਗਿਆ ਹੋਇਆ ਹੈ ਔਰ ਉਸ ਦੇ ਨਾਲ ਪਾਣੀ ਜਿਹੜਾ ਹੈ ਉਹ ਸਾਫ਼ ਰਹਿੰਦਾ ਹੈ ਔਰ ਸਰਦੀਆਂ ਦੇ ਵਿੱਚ ਉਹਨਾਂ ਨੇ ਐਸਾ ਹੀਟਿੰਗ ਸਿਸਟਮ ਵੀ ਕੀਤਾ ਹੈ ਕਿ ਉਹ ਜਲ ਜਿਹੜਾ ਹੈ ਉਹ ਬਿਲਕੁਲ ਬਹੁਤ ਹੀ ਠੰਡਾ ਨਹੀਂ ਰਹਿੰਦਾ ਲੇਕਿਨ ਉਹਨੂੰ ਜਿਸ ਤਰੀਕੇ ਕਹਿੰਦੇ ਕਿ ਠਾਰ ਭੰਨਣ ਵਾਲਾ ਇਸ ਤਰ੍ਹਾਂ ਦਾ ਜਿਹੜਾ ਜਲ ਹੈ ਉੱਥੇ ਸਾਨੂੰ ਮਿਲਦਾ ਹੈ। ਤੋ ਅੱਜ ਦੇ ਵਿਚਾਰ ਵਿੱਚ ਅਸੀਂ ਆਪ ਜੀ ਦੇ ਨਾਲ ਇਹ ਦੇਖਿਆ ਹੈ ਕਿ ਕਿਵੇਂ ਸਰੋਵਰ ਦੇ ਵਿੱਚ ਜਲ ਜਿਹੜਾ ਹੈ ਉਹ ਕਿਸ ਉੱਦਮ ਦੇ ਨਾਲ ਕਿਸ ਉਤਸ਼ਾਹ ਦੇ ਨਾਲ ਇਹ ਸਰੋਵਰਾਂ ਦੇ ਵਿੱਚ ਪੈਂਦਾ ਹੈ। ਅੱਜ ਦੀ ਇੰਨੀ ਸੇਵਾ ਪ੍ਰਵਾਨ ਕਰੋ, ਹੋਈਆਂ ਭੁੱਲਾਂ ਦੀ ਮੈਂ ਆਪ ਸਭ ਤੋਂ ਖਿਮਾ ਮੰਗਦਾ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਜੀ ਵੀਰ ਇੰਦਰ ਸਿੰਘ ਜੀ ਆਪ ਜੀ ਦਾ ਜਾਣਕਾਰੀ ਦੇਣ ਲਈ, ਜਾਣਕਾਰੀ ਆਪ ਜੀ ਨੇ ਸਾਡੇ ਨਾਲ ਸਾਂਝੀ ਕੀਤੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਕੁਛ ਤਸਵੀਰਾਂ ਜਿਹੜੀਆਂ ਸੀ ਉਹ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਣ ਤੇ ਕੋਸ਼ਿਸ਼ ਦੇ ਵਿੱਚ ਕੁਛ ਤਸਵੀਰਾਂ ਜੋ ਮੈਨੂੰ ਮਿਲ ਸਕੀਆਂ ਗੂਗਲ ਤੋਂ ਜਾਂ ਇਮੇਜ ਤੋਂ ਉਹ ਮੈਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ। ਸਾਰੀ ਹਿਸਟਰੀ ਆਪ ਜੀ ਨੂੰ ਪਤਾ ਲੱਗ ਗਈ ਵੀ 1783 ਤੋਂ ਇਹ ਕੰਮ ਸ਼ੁਰੂ ਹੋਇਆ ਜਦੋਂ ਪੰਜਾਬ ਦੇ ਇਸ ਹਿੱਸੇ ਦੇ ਵਿੱਚ ਔੜ ਪੈ ਗਈ ਤੇ ਇਹ ਔੜ ਦੇ ਕਾਰਨ ਜਦੋਂ ਸਾਡੇ ਸਰ ਬਘੇਲ ਸਿੰਘ ਜੀ
ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਔਰ ਸਰਦਾਰ ਜੱਸਾ ਸਿੰਘ ਜੀ ਆਲੂਵਾਲੀਆ ਇਹ ਸਿੱਖ ਆਗੂ ਸਨ ਉਸ ਵੇਲੇ ਜਿਹੜੇ ਵੱਖਰੇ ਵੱਖਰੇ ਨੇ ਵਿਚਾਰ ਕਰਕੇ ਤਾਂ ਇਹ ਇੱਕ ਐਸਾ ਉੱਦਮ ਸੀ ਜਿਹੜਾ ਪਰਮਾਨੈਂਟ ਉੱਦਮ ਸੀ ਜਿਹੜਾ ਇਹ ਨਹੀਂ ਵੀ ਇਹ ਪਾਣੀ ਜਿਹੜਾ ਉੱਥੋਂ ਨਹੀਂ ਆਇਆ ਮੀਂਹ ਨਹੀਂ ਪਿਆ ਤਾਂ ਪਾਣੀ ਸੁੱਕ ਜਾਏਗਾ ਜਾਂ ਪਾਣੀ ਥੱਲਾ ਚਲੇ ਜਾਏਗਾ ਇਹ ਲਗਾਤਾਰ ਵਹਿਣ ਵਾਲਾ ਪਾਣੀ ਲਗਾਤਾਰ ਹੀ ਚੱਲਦਾ ਹੈ ਇਹ ਐਸਾ ਕਿ ਸਿੱਖ ਰਾਜ ਦੇ ਵੇਲੇ ਜਾਂ ਕਹਿ ਲਈਏ ਸਿੱਖ ਰਾਜ ਅਜੇ ਬਣਿਆ ਵੀ ਨਹੀਂ ਸੀ ਜਦੋਂ ਸਿੱਖਾਂ ਦੀ ਬੋਲਬਾਲਾ ਸੀ ਉਸ ਵੇਲੇ ਪੰਜਾਬ ਦੇ ਵਿੱਚ 1765-66 ਤੋਂ ਬਾਅਦ ਜਦੋਂ ਸਿੱਖਾਂ ਦਾ ਬੋਲਬਾਲਾ ਸ਼ੁਰੂ ਹੁੰਦਾ ਹੈ ਜਦੋਂ 1764 ਵਿੱਚ ਜੱਸਾ ਸਿੰਘ ਆਲੂਵਾਲੀਆ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਮਿਲਦਾ ਹੈ ਜਦੋਂ ਲਾਹੌਰ ਦੇ ਉੱਤੇ ਕਬਜ਼ਾ ਕੀਤਾ ਉਸ ਤੋਂ ਬਾਅਦ ਇਹ ਸਿੱਖਾਂ ਦੀ ਚੜ੍ਹਤ ਜਿਹੜੀ ਹੈ ਥੋੜ੍ਹੀ ਸ਼ੁਰੂ ਹੁੰਦੀ ਹੈ 1783-84 ਵਿੱਚ ਦਿੱਲੀ ਨੂੰ ਫਤਿਹ ਕੀਤਾ ਗਿਆ ਸਰਦਾਰ ਬਘੇਲ ਸਿੰਘ ਜੀ ਨੇ ਲਾਲ ਕਿਲ੍ਹੇ ਦੇ ਉੱਤੇ ਝੰਡਾ ਲਹਿਰਾਇਆ ਔਰ 2 ਸਾਲਾਂ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੋਈ ਵਿਕਾਵਗੜ੍ਹ ਸਾਹਿਬ ਉਦੋਂ ਬਣਿਆ ਜਿੱਥੇ ਉਸ ਵੇਲੇ ਜਿੱਥੇ ਸੀਸਗੰਜ ਗੁਰਦੁਆਰਾ ਹੈ ਉੱਥੇ ਤਾਂ ਇੱਕ ਮਸਜਿਦ ਬਣ ਚੁੱਕੀ ਸੀ ਉਸ ਵੇਲੇ ਉਹ ਵੀ ਸਰਕਾਰ ਦੇ ਨਾਲ ਢਾਹ ਕੇ ਅਤੇ ਉੱਥੇ ਦੁਬਾਰਾ ਗੁਰਦੁਆਰਾ ਜਿਹੜਾ ਸੀ ਉਹ ਬਣਾਇਆ ਗਿਆ ਇਹ ਗੁਰਦੁਆਰਿਆਂ ਦੇ ਸੇਵਾ ਦਾ ਕੰਮ ਵੀ 1784 ਦੇ ਵਿੱਚ ਦਿੱਲੀ ਦੇ ਗੁਰਦੁਆਰੇ ਖਾਸ ਕਰਕੇ ਜਿਹੜੇ 83-84 ਦੇ ਵਿੱਚ ਸਰਦਾਰ ਬਘੇਲ ਸਿੰਘ ਜੀ ਨੇ 1.5 ਸਾਲ ਦਾ ਤਕਰੀਬਨ ਸਮਾਂ ਉੱਥੇ ਟਿਕ ਕੇ ਇਹ ਗੁਰਦੁਆਰਿਆਂ ਦੀ ਜਿਹੜੀ ਸੇਵਾ ਸੀ ਉੱਥੇ ਇਹ ਕਰਾਈ ਤੋ ਸਿੱਖਾਂ ਦਾ ਸਥਾਨ ਜਿਹੜਾ ਗੁਰਦੁਆਰੇ ਨੇ ਇਹਦੇ ਨਾਲ ਸੰਬੰਧ ਹੈ ਸਿੱਖ ਗੁਰੂ ਘਰ ਨੂੰ ਅਸਲ ਵਿੱਚ ਆਪਣੀ ਜਿੰਦ ਜਾਨ ਸਮਝਦੇ ਨੇ ਔਰ ਇਹੋ ਹੀ ਕਾਰਨ ਹੈ ਕਿ ਇਹ ਜਿੰਦ ਜਾਨ ਸਮਝਣ ਕਰਕੇ ਇਸ ਪਾਣੀ ਦੇ ਪ੍ਰਬੰਧ ਨੂੰ ਵਿੱਚ ਵੀ ਪੂਰਾ ਧਿਆਨ ਜਿਹੜਾ ਦਿੱਤਾ ਗਿਆ ਹੰਸਲੀ ਇੱਕ ਛੋਟੀ ਨਹਿਰ ਤੇ ਨਹਿਰ ਤੋਂ ਵੱਡੀ ਨਹਿਰ ਹੁਣ ਜੋ ਅੰਮ੍ਰਿਤਸਰ ਜਲੰਧਰ GT ਰੋਡ ਦੇ ਉੱਤੇ ਅਸੀਂ ਪੁੱਲ ਇੱਕ ਬਣਿਆ ਹੋਇਆ ਬੜਾ ਵੱਡਾ ਉਹਦੇ ਨੇੜਿਓਂ ਇਹ ਨਹਿਰ ਜਿਹੜੀ ਹੈ ਕੱਢੀ ਗਈ ਹੈ ਜਿੱਥੇ ਜਿਹਨੂੰ ਅਸੀਂ ਹੰਸਲੀ ਕਹਿੰਦੇ ਹਾਂ ਉਹਦੇ ਤੋਂ ਦਰਬਾਰ ਸਾਹਿਬ ਤੇ ਹੋਰ ਸਰੋਵਰਾਂ ਨੂੰ ਪਾਣੀ ਜਿਹੜਾ ਵੱਖਰਾ ਪਹੁੰਚ ਜਾਂਦਾ ਹੈ ਹੁਣੇ ਆ ਵੀਰ ਜੀ ਕੋਲ ਸੁਣਿਆ ਕਿ ਘਿਓ ਮੰਡੀ ਦੇ ਨੇੜੇ ਕਰਕੇ ਇਹ 3 ਹਿੱਸਿਆਂ 'ਚ ਵੰਡ ਦਿੱਤਾ ਗਿਆ ਔਰ ਪਾਣੀ ਦੂਜੇ ਸਰੋਵਰਾਂ ਦੇ ਵਿੱਚ ਵੀ ਇੱਥੋਂ ਚਲਾ ਜਾਂਦਾ ਹੈ ਦਿੱਤਾ ਜਾਂਦਾ ਹੈ ਇਸੇ ਤਰ੍ਹਾਂ ਤਰਨ ਤਾਰਨ ਸਰੋਵਰ ਵਿੱਚ ਵੀ ਇਹ ਨਹਿਰ ਦਾ ਪਾਣੀ ਜਿਹੜਾ ਹੈ ਉਹ ਦੂਜੇ ਪਾਸਿਓਂ ਆਉਂਦਾ ਹੈ ਇਹ ਸੰਸਲੀ ਵਿੱਚੋਂ ਨਹੀਂ ਜਾਂਦਾ ਕਿਉਂਕਿ ਉੱਧਰ ਜਿਹੜਾ ਦਰਿਆ ਅੱਗੇ ਜਾ ਕੇ ਪੈਂਦਾ ਹੈ ਜਿੱਥੇ ਉੱਥੋਂ ਪਾਣੀ ਜਿਹੜਾ ਲਿਆ ਕੇ ਉਹ ਦਿੱਤਾ ਗਿਆ ਨਹਿਰਾਂ ਦੇ ਵਿੱਚੋਂ ਪਾਣੀ ਜਿਹੜਾ ਸੀ ਦਿੱਤਾ ਗਿਆ ਤੋ ਇਸ ਸਰੋਵਰ ਦਾ ਇਸ ਤਰ੍ਹਾਂ ਇਹ ਸਰੋਵਰਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਹੈ ਇਹ ਜਿਹੜਾ ਥੱਲੇ ਸਰੋਵਰ ਨੇ ਇਹਨਾਂ ਦੀ ਜਿਹੜੀ ਬਣਤਰ ਹੈ ਥੱਲੇ ਉਹ ਕੱਚੇ ਹਨ ਕਦੀ ਦੇਖਣਾ ਤੁਸੀਂ ਜਦੋਂ ਕਾਰ ਸੇਵਾ ਹੋਈ ਹੈ ਮੈਂ ਜਾਣ ਦਾ ਸਾਨੂੰ ਵੀ ਮੌਕਾ ਮਿਲਿਆ ਕਾਰ ਸੇਵਾ ਜਦੋਂ ਪਹਿਲੀ ਵਾਰੀ ਸਾਡੀ ਹੋਸ਼ ਵਿੱਚ ਹੋਈ ਤੇ ਉਸਦੇ ਜਿਹੜੇ ਸਰੋਵਰ ਨੇ ਉਹ ਥੱਲੇ ਉਹ ਕੱਚੇ ਹਨ ਕੱਚੇ ਕਿਉਂ ਰੱਖੇ ਗਏ ਇਹਨਾਂ ਦੇ ਵਿੱਚ ਮੈਲ ਨਹੀਂ ਜਾਂਦੀ ਮੈਲ ਜਿਹੜੀ ਮਿੱਟੀ ਹੈ ਜਜ਼ਬ ਕਰ ਲੈਂਦੀ ਆਪਣੇ ਵੀ ਥੱਲੇ ਬੈਠ ਜਾਂਦੀ ਹੈ ਅਗਰ ਪੱਕੇ ਹੋਣਗੇ ਤਾਂ ਉਹ ਮੈਲ ਉੱਪਰ ਉੱਪਰ ਤਾਂ ਆ ਜਾਂਦੀ ਹੈ ਪਾਣੀ ਗੰਦਾ ਹੋ ਜਾਏਗਾ ਅੰਮ੍ਰਿਤ ਇਹ ਸਰੋਵਰਾਂ ਦਾ ਪਾਣੀ ਜਿਹੜਾ ਕੱਚਾ ਹੁੰਦਾ ਜਿਹਨੂੰ ਗਾਰ ਅਸੀਂ ਕਹਿੰਦੇ ਹਾਂ ਬਾਅਦ ਵਿੱਚ ਅਸੀਂ ਕਾਰ ਸੇਵਾ ਜਾਂ ਕਾਰ ਦੇ ਨਾਂ ਤੇ ਕਾਰ ਸੇਵਾ ਕੀਤੀ ਜਾਂਦੀ ਹੈ ਅਸਲ 'ਚ ਉਹ ਥੱਲੇ ਗਾਰ ਜੰਮ ਜਾਂਦੀ ਹੈ ਜਿਹੜੀ ਥੱਲੇ ਭਾਵ ਮਿੱਟੀ ਦੇ ਵਿੱਚ ਹੁੰਦੀ ਹੈ ਤਾਂ ਉਹ ਗਾਰ ਨੂੰ ਅਸੀਂ ਜਿਹੜੇ ਹੈ ਉਹ ਇਸ ਕਰਕੇ ਰੱਖਿਆ ਗਿਆ ਵੀ ਤਦ ਕਿ ਇਹ ਜਜ਼ਬ ਕਰ ਲਵੇ ਆਪਣੇ ਵਿੱਚ ਜਿਹੜੀ ਉੱਤੋਂ ਪਾਣੀ ਦੇ ਵਿੱਚ ਮੈਲ ਆਉਣੀ ਹੈ ਜਾਂ ਮਿੱਟੀ ਪੈਣੀ ਹੈ ਜਾਂ ਉੱਡ ਕੇ ਆਉਣੀ ਹੈ ਜਾਂ ਇਸ਼ਨਾਨ ਕਰਨ ਨਾਲ ਆਉਣੀ ਹੈ ਜਾਂ ਆਉਣੀ ਹੈ ਤਾਂ ਕੱਚੀ ਮਿੱਟੀ ਜਿਹੜੀ ਆਪਣੇ 'ਚ ਜਜ਼ਬ ਕਰ ਲੈਂਦੀ ਹੈ ਅਗਰ ਪੱਕਾ ਹੋਏਗਾ ਤਾਂ ਉਹ ਫਿਰ ਬਾਹਰ ਪਾਣੀ ਦੇ ਵਿੱਚ ਵੀ ਗੰਦਗੀ ਜਿਹੜੀ ਨਜ਼ਰ ਆਉਂਦੀ ਜਾਏਗੀ ਹੁਣ ਤਾਂ ਪਾਣੀ ਸਾਫ਼ ਕਰਨ ਦਾ ਸਿਸਟਮ ਵੀ ਵੀਰ ਜੀ ਨੇ ਦੱਸਿਆ ਉੱਥੇ ਲੱਗ ਗਿਆ ਅਤੇ ਪਾਣੀ ਸਾਫ਼ ਕਰਨ ਦਾ ਸਿਸਟਮ ਵੀ ਜਿਹੜਾ ਲਾ ਦਿੱਤਾ ਪਾਣੀ ਨੂੰ ਥੋੜ੍ਹਾ ਬਹੁਤਾ ਹੀਟ ਕਰਨ ਦਾ ਸਿਸਟਮ ਵੀ ਜਿਹੜਾ ਹੈ ਉੱਥੇ ਲਗਾਇਆ ਗਿਆ ਤੋ ਇੱਕ ਐਸੀ ਜਾਣਕਾਰੀ ਹੈ ਵੀ ਜਿਹੜੀ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਅਸਲ ਵਿੱਚ ਜਿਹੜੇ ਹੁਣ ਇਮਾਰਤ ਮਿਲੀ ਉਹ ਬੁੰਗੇ ਸਨ ਉਹ ਹੰਸਲੀ ਦਾ ਹਿੱਸਾ ਨਹੀਂ ਸਨ ਜਿਹੜੇ ਬੁੰਗਾ ਜਿਹੜਾ ਹੁਣੇ ਮਿਲਿਆ ਜਿੱਥੇ ਰਿਹਾਇਸ਼ ਰੱਖੀ ਜਾਂਦੀ ਸੀ ਸੇਵਾ ਕਰਨ ਵਾਲੇ ਜਾਂ ਦਰਬਾਰ ਸਾਹਿਬ ਦੀ ਸੇਵਾ ਕਰਾਉਣ ਵਾਲੇ ਜਿੱਥੇ ਰਿਹਾਇਸ਼ ਰੱਖਦੇ ਸੀ ਉਹਨੂੰ ਬੁੰਗੇ ਬਣਾ ਕੇ ਥੱਲੇ ਰਹਿੰਦੇ ਸੀ ਜਿਹੜਾ ਹੁਣ ਬੁੰਗਾ ਮਿਲਿਆ ਇੱਕ ਜੈਨੀਆਂ ਦਾ ਬੁੰਗਾ ਜਿਹਦੇ ਨਾਮ ਨਾਲ ਯਾਦ ਕੀਤਾ ਜਾਂਦਾ ਜਿਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਵੀ ਇਹ ਗ੍ਰੰਥੀ ਦੀ ਸੇਵਾ ਵਜੋਂ ਆਪਣੀ ਸੇਵਾ ਨਿਭਾਈ ਹੈ ਉਸ ਬੁੰਗੇ ਦਾ ਨਾਂ ਉਹ ਅਸਲ 'ਚ ਬੁੰਗਾ ਹੈ ਬੁੰਗਾ ਰਿਹਾਇਸ਼ ਦੀ ਜਗ੍ਹਾ ਹੁੰਦੀ ਹੈ ਬੁੰਗੇ ਜਿਹੜੇ ਹਨ ਉਹਦਾ ਨਹਿਰ ਦੇ ਨਾਲ ਜਾਂ ਹੰਸਲੀ ਦੇ ਨਾਲ ਸੰਬੰਧ ਨਹੀਂ ਜੁੜਦਾ ਜਿਹੜੀ ਅਸੀਂ ਗੱਲ ਕਰ ਲਈਏ ਨਹਿਰ ਹੰਸਲੀ ਹੋਰ ਨਹਿਰ ਛੋਟੀ ਨਹਿਰ ਦਾ ਨਾਮ ਹੈ ਤੇ ਬੁੰਗੇ ਜਿਹੜੇ ਹਨ ਉਹ ਰਿਹਾਇਸ਼ ਦਾ ਨਾਮ ਜਿਹੜਾ ਹੈ ਹੁੰਦਾ ਹੈ ਜਿੱਥੇ ਸਿੱਖ ਸਰਦਾਰ ਆ ਕੇ ਆਪਣੇ ਰਿਹਾਇਸ਼ ਰੱਖਦੇ ਸਨ ਉਹਨਾਂ ਨੇ ਆਪੋ ਆਪਣੇ ਬੁੰਗੇ ਬਣਾਏ ਸਨ ਬੁੰਗਾ ਰਾਮਗੜੀਆ ਆਪ ਨੇ ਦੇਖਿਆ ਹੋਏਗਾ ਜਿਹੜਾ 1984 ਦੇ ਵਿੱਚ ਹਕੂਮਤ ਨੇ ਜਿੱਥੇ ਉਹਨੂੰ ਗੋਲੇ ਮਾਰ ਮਾਰ ਕੇ ਢਾਉਣ ਦਾ ਯਤਨ ਕੀਤਾ ਔਰ ਉੱਪਰਲਾ ਹਿੱਸਾ ਉਡਾ ਵੀ ਦਿੱਤਾ ਗਿਆ ਬੰਬ ਮਾਰ ਕੇ ਤੇ ਉਹ ਉਸ ਜਿਹੜੇ
उस हिस्से जो दोबारा रिपेयर भी हम कर दिता गया है, जिन मुंगा रामगढ़िया कहा जाता है। उस मुंगे रामगढ़िया मिसल के जो सरदार सन वो आके टिकते सन, या उन्होंने जेडे रामगढ़िया मुंगे के नाल शामिल सन, रामगढ़िया मिसल के जेडे गुरु के प्यारे शामिल सन वो आके उत्थे टिकते सन। वह मुंगे जेडे अपनिया मिसल के इस ढंग नाल मुंगे जेडे बनाए गए थे। इस तरह होर भी काफ़ी मुंगे हैं, अमृतसर शहर के असं जाइए तो होर भी मुंगे जेडे मिलते। मुंगे रिहायशगा है जी उन्होंने सिख सरदारा ने अपने रहन के लिए दरबार साहब के नेे बनाई थी, तद कि असी गुरु साहब जी के दर्शन प्रसन्न कर सकीए और इतने नेड़े रह के गुरबाणी कीर्तन का आनंद जोड़ा है बुला सकिए। इतों गल साबित होंगी है उस वेले के सिख सरदार जोड़े गुरबाणी ना भी जुड़े हुए सन, जी गल असल च सू समझ आती है कि मुंगिया के बनने का मकसद की सी कि वह अपने आप को गुरबाणी ने जोड़ के रखना चाहते सन, गुरु घर के नाल प्रेम अति रहे। अज वर्ग सरदारा वर्ग नहीं सी भी फाइव स्टार होटलों से रहना, वे वे जाके उधरों आना तो उत्तर दरबार साहब कीर्तन सिर मर्यादा सिर अपना सरूपा लैने आना, बाकी कीर्तन सुनने का कोई सुभाग ही प्राप्त नहीं होता साढ़े आगुआ अच्कल तो साढ़ा सज की हालात बनी हुई है। वह आके गुरबाणी का कीर्तन का आनंद भी माणते सन, उत्थे रेंदे तां सन नेड़े, ये रिहायश तां बनाई सी भी असं इतनी गुरबाणी कीर्तन का आनंद जरा माण सकी और अपना लोक प्रलोक सवार सकी। तो इस ढंग के नाल मुंगिया की बनतर जी है उत्थे दरबार साहब चुकी है। बड़ी ही खूज भरपूर जानकारी वीर तजिंदर सिंह ने सानूं दित्ती है, तो मैं बहुत बहुत धन्यवाद भी करता हाँ वीर तजिंदर सिंह जी का कि आप जी ने ये सब मैटर छेती मिलता नहीं है, बड़ी मेहनत का काम है इस मैटर को लभना कि कितने पठानकोट तो कितने अमृतसर लगभग 110-112 किलोमीटर का सफर है जिहड़ा असी जाने करते हैं, जिदा जलंधर तो पठानकोट इन्ना ही अमृतसर तो पठानकोट का सफर करता आलमोस्ट 110-112 किलोमीटर का। उस नहर को बनाना उस वे पहला पठानकोट तो इस पानी को लैके आना कोई सौखी गल नहीं सी, क्योंकि रावी दरिया वो नेड़ों की लंघता से असी पठानकोट तो जम्मू को जाइए तो जम्मू तो असी थोड़ा जा पठानकोट थोड़ा जा पार करते हैं तो रावी दरिया जरा हर किता के जाता, रावी दरिया वो इधरों की लंघता हुआ पाकिस्तान में अगे चले जाता है। उस दरिया पठानकोट के उरले पासों जाके उस दरिया के नहर कट के लियानी, अज भी वह नहर जी चलती है। हूँ जी नहर वही नहर एक क्ढ़ी गई है अमृतसर के बहरले पास जो हंसली बनाई है, ये वही नहर है जिथे जाके ये पाया गया समान जितों हूँ हंसली जी क्ढ़ी गई है, ये बहुत वही नहर है अमृतसर के उरले पास पास जो जी जलंधर बाईपास से जलंधरों जी अमृतसर जाने लगभग पांच या छे किलोमीटर बाहर जी नहर है उत्थे असी खड़े होकर कई बार देखिया भी है, तो उस नहर के हंसली जी है वो कढ़ी गई है जितों हूँ पानी तकरीबन 5-6 किलोमीटर तो ही पानी उस नहर का सरोवर में चले जाता है, जितों वक् वक् सरोवर नहर घ्यो मंडी के कोल जाके थल्यों अंडरग्राउंड है वंड दी गई, तो यह सारा सिस्टम इस ढंग के नाल पानी का चलता है। तो मैनू कोई बहुती जानकारी नहीं है ये बारे, मैं तो सुखबीर जी को सुनिया तो पहला जिन्ना क पढ़िया सी उहदे बारे आप जी का जिक्र किया है, तो धन्यवाद है वीर तजिंदर सिंह जी आप जी का, आप जी ने बड़े खूब भरपूर सानू जानकारी बख्शिश की है। तो मैं बेनती कर रहा हाँ वीर राजा सिंह जी साडे नाल कोई नवे वीर भैन शामिल होए हैं तो साडी जानकारी करा दें, नहीं तो फिर वीर एम पी सिंह जी अगले सवाल साडे लै लैणगे। वाहिगुरु जी का खालसा वाहिगुरु जी की फतेह। अज कोई नवी आई डी दसने रही पर जे कोई वीर भैन रले है तो अपने आप नूं अनम्यूट करके फतेह साझी कर सकदे जी। ठीक है गैलेक्सी A10S है कोई, इन्हां दा नाम नहीं आ रहा मैनूं पता नहीं अगे आंदे कि नहीं, गैलेक्सी A10 बेनती इस लिए रोज़ करी दी है जी भी अपने नाँ की आई डी बनाओ फोन नंबर या किसी होर की थान पर नाम होएगा तो वह ज़्यादा नेड़ता होंगी। वाहिगुरु जी का खालसा वाहिगुरु जी की फतेह जी। वरिंद्रपाल सिंह बोल रहे हैं जी पेंसिल्वेनिया US। शक्ल तो मैं पछाण लिया पर दिमाग तां नहीं बोलिया भी तुसीं अपना नाम लिखो। अच्छा धन्यवाद वीर जी, मैं कहा चलो शक्ल तो पछाण ही लोगे। आज पहली दफा मैं ज्वाइन किया, बड़ी अच्छी जानकारी वीर दविंदर सिंह जी ने दिती है और बड़ी खुशी हुई है कि इस तरह साढ़े वीर मेहनत करके इतिहास तो जानकारी देन ते साढ़े वीर जानकार होके चंगे तरीके नाल प्रचार की ड्यूटी निभा सकन, ते इस नूं अज मैं पहली दफा क्लास नूं अटेंड किया ते अगे पूरी कोशिश करांगा कि मैं इस क्लास नूं इस टाइम ते निभांदा रहां, ते सारे वीरां नूं फिर तों वाहिगुरु जी का खालसा वाहिगुरु। ਸਾਨੂੰ ਇਹਦਾ ਇਹ ਲਾਭ ਹੋ ਗਿਆ ਜੀ ਅਸੀਂ ਹੰਸਲੀ ਦਾ ਇਤਿਹਾਸ ਹੋਰ ਸੁਣਾ ਸਕਾਂਗੇ, ਸਾਨੂੰ ਇਹ ਜ਼ਰੂਰ ਕਲਾਸਾਂ ਤੋਂ ਮੈਂ ਫਿਰ ਬੇਨਤੀ ਕਰਦਾ ਵੀ ਅਸੀਂ ਕਲਾਸਾਂ ਤੋਂ ਆਪ ਸਿੱਖਦੇ ਹਾਂ
कुछ चीजा साढ़े को छुपिया हुई रह जाए जोड़ी पढ़िया होंगे अमृतसर साहब के रहने वाले डॉक्टर सुरेंद्र सिंह जी भी है डॉक्टर अमरजीत सिंह जी भी है इन्हों सारा कुछ पता होर वधेरे जानकारी हुई तो भी साडा सर जी कर सकते हैं जिहड़े अमृतसर साहब के रहने वाले जिन्होंने बचपन च अमृतसर का आनंद माणिया। हाँ जी हाँ जी होर जी अपने एम पी सिंह जी मैं फिर पहला जिन्हां दे हैंड रेज ने उन्हां नाल गल करके आप जी नाल उस तो बाद गल करांगा। सब तो पहले सर हरदीप सिंह जी। हाँ जी वाहेगुरु जी का खालसा वाहेगुरु जी की फतेह। सानू भी बड़ा सुभाग होया कि अमृतसर जमे पले हाँ पढ़े हाँ सब कुछ अमृतसर गुरु की नगरी कीता है पर आई माइट हैव मिस्ड इट बट वीर जी कह रहे सी कि तीन जड़ियां के नहरा तीन जड़े कड़े सी उत्थों अपनी छोटी नहर चो या वड्डी नहर चो ते एक हरिमंदर साहब हाउ अबाउट कोल सर इन्हां दा जल कित्थों आंदा वे क्योंकि उत्थे पांच अगे ने सर यू नो ते इफ वीर जी कैन टेल लिटल बिट मोर अबाउट दैट वन एंड दूजा थैंक यू वीर जी असीं छोटे होंदे आ हंसली सुने सी पर डिड नो वट हंसली मीन पर वो भी पता लग गया वे कि हंसली की चीज़ है ते तीजा एक अमृतसर दे बाहर एक वड्डी नहर है ते एक छोटी नहर है जिन्हों से सूआ कहंदे सी इज दैट पहला जिहड़ा सूए तो आंदा सी पानी के होर किधरों आंदा सी एनीवे आई नो There are multiple questions, so if you can answer any of them, appreciate. Okay, ji, Vaheguru ji ka khalsa, Vaheguru ji ki fateh. Ji, Tejinder Singh ji. Jiveh Veer Harjit Singh ji ne vi sanu clear kar ditta hai ke do pasyan to jehda jal hai oh Amritsar de sarovaran vich aunda hai. To jadon Amritsar de sarovar vich pani aa janda hai, ta udon matlab sirf Darbar Sahib de around jehda sarovar hai ohde ch nahi. बाकी के जड़े भी पांच सरोवर हैं उन्होंने भी पानी जड़ा है वो इस वड्डी नहर तो ही आता है तो बाकी तरन तारण वाले पासे जड़ा है वो भी हंसरी जड़ियाँ वो बनी हुई हैं तो ये पानी का सिस्टम जड़ा हूँ रेगुलर है हूँ उन्होंने पानी सुकन का कोई जड़ा है वो चांस नहीं है तो इन्हीं कोई जानकारी मेरे पास है बाकी जड़े होर अमृतसर के जामपाल न डॉक्टर सुरेंद्र सिंह जी या फूला सिंह जी अगर वो ऐड कर सकन तो आई विल बी ग्रेटफुल। मैनु सवाल मेरा ये है कि जेडी उदासी उदो उन्होंने मदद की उस तो बाद गुरुद्वारे भी साडे संभाल दे रहे ने ते अज कल वो उदासी साडे विचो टोटली खत्म हो चुके ने जा अलग हो चुके ने ਜਦੋਂ ਕਿ ਉਹਨਾਂ ਦੇ ਮੱਠ ਵਗੈਰਾ ਨੇਪਾਲ ਵਗੈਰਾ ਜਾਂ ਹੋਰ ਪਿੱਛੇ ਜੀ ਅਮਰਦੀਪ ਸਿੰਘ ਨੇ ਡਾਕੂ ਸਰੀਜ ਤਿਆਰ ਕੀਤੀਆਂ ਨੇ 24 ਉਹਨਾਂ ਨੇ ਦੱਸਿਆ ਸਿੰਧ ਵਗੈਰਾ ਹੋਰ ਇਲਾਕਿਆਂ ਬਲੋਚਿਸਤਾਨ ਸਾਰੇ ਥਾਂ ਉਹਨਾਂ ਦੇ ਗੁਰਦੁਆਰੇ ਹੈਗੇ ਨੇ ਬਣੇ ਹੋਏ ਤੇ ਇਹ ਕੀ ਗੱਲ ਹੈ ਕਿ ਵੀ ਸਾਡੇ ਵਿੱਚ ਠੀਕ ਹੈ ਮਹੰਤ ਨਾਰਾਇਣ ਦਾਸ ਨੇ ਗਲਤੀ ਕੀਤੀ ਇਸੇ ਤਰ੍ਹਾਂ ਹੋਰ ਕਈ ਇਹੋ ਜਿਹੇ ਸੀਗੇ ਪਰ ਇਹ ਕੀ ਹੈ ਵੀ ਸਾਰੇ ਦੇ ਸਾਰੇ ਕੱਢ ਦਿੱਤੇ ਗਏ ਆਈ ਵੰਡਰ ਵਟ ਡੂ ਯੂ ਥਿੰਕ ਥੈਂਕ ਯੂ ਜੀ ਇਹ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਵੇਲੇ ਹੋਂਦ ਵਿੱਚ ਆ ਗਈ ਹੈ ਤਾਂ ਉਹਨਾਂ ਨੇ ਸਾਰੇ ਪ੍ਰਬੰਧ ਜਿਹੜੇ ਹਨ ਆਪਣੇ ਹੱਥ ਵਿੱਚ ਲੈ ਲਏ ਤੇ ਉਸ ਵੇਲੇ ਇਹ ਜਿਹੜੇ ਅਸਲ ਇਹਨਾਂ ਦਾ ਉਦਾਸੀ ਜਾਂ ਨਿਰਮਲੇ ਜਿਹੜੇ ਸਨ ਇਹਨਾਂ ਦਾ ਕੋਈ ਜ਼ਿਆਦਾ ਪ੍ਰਬੰਧ ਵਾਲੇ ਪਾਸੇ ਇਹਨਾਂ ਦੀ ਕੋਈ ਰੁਚੀ ਨਹੀਂ ਸੀ ਹੁੰਦੀ ਇਹ ਤੇ ਜ਼ਬਰਦਸਤੀ ਉਸ ਵੇਲੇ ਜਿਹੜੇ ਮਹਾਰਾਜ ਰਣਜੀਤ ਸਿੰਘ ਦੇ ਸਮੇਂ ਦੇ ਅੰਦਰ ਜਾਂ ਉਸ ਤੋਂ ਬਾਅਦ ਵੀ ਜਿਹੜੇ ਹਨ ਉਹ ਇਹਨਾਂ ਦੇ ਵਿੱਚ ਆ ਗਏ ਆਪਣੇ ਜ਼ਬਰਦਸਤੀ ਔਰ ਫਿਰ ਜਦੋਂ ਜਗੀਰਾਂ ਲੱਗੀਆਂ ਜਿਵੇਂ ਵੀਰ ਹਰਜੀਤ ਸਿੰਘ ਜੀ ਨੇ ਵੀ ਆਪ ਜੀ ਨੂੰ ਦੱਸਿਆ ਹੈ ਨਨਕਾਣਾ ਸਾਹਿਬ ਦੇ ਸਾਕੇ ਦੇ ਦੂਜਿਆਂ ਦੇ ਵਿੱਚ ਉਦੋਂ ਫਿਰ ਇਹ ਕੁਛ ਕਰਪਟ ਹੋ ਗਏ ਤੇ ਉਸ ਕਰਕੇ ਇਹਨਾਂ ਨੇ ਉਹਨਾਂ ਗੁਰਦੁਆਰਿਆਂ ਦਾ ਪ੍ਰਬੰਧ ਕੀ ਦੇਖਣਾ ਸੀਗਾ ਉਹ ਤੇ ਆਮ ਸੰਗਤਾਂ ਨਾਲ ਵੀ ਉਹਨਾਂ ਦਾ ਵਿਹਾਰ ਜਿਹੜਾ ਹੈ ਉਹ ਬੜਾ ਕ੍ਰਿਮੀਨਲ ਤਰੀਕੇ ਦਾ ਸੀਗਾ ਕਈ ਤਰੀਕੇ ਨਾਲ ਉਹਨਾਂ ਨੇ ਰੇਪ ਕੀਤੇ ਮਰਡਰ ਕੀਤੇ ਤੋ ਇਸ ਕਰਕੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਹੋਰ ਜਿਹੜੇ ਸਾਡੇ ਪੁਰਾਣੇ ਜਥੇਦਾਰ ਰਹੇ ਨੇ ਉਹਨਾਂ ਨੇ ਫਿਰ ਇਹ ਜਿਹੜੇ ਗੁਰਦੁਆਰੇ ਉਹਨਾਂ ਕੋਲੋਂ ਆਜ਼ਾਦ ਕਰਾ ਲਏ ਤੇ ਫਿਰ ਇਹ ਦੂਰ ਦਰੇਡੇ ਚਲੇ ਗਏ ਫਿਰ ਇਹ ਗੁਰਦੁਆਰਾ ਪ੍ਰਬੰਧਕਾਂ ਵਿੱਚ ਪ੍ਰਬੰਧ ਵਿੱਚ ਨਹੀਂ ਰਹੇ ਡਾਕਟਰ ਸਾਹਿਬ ਇਸ ਤਰ੍ਹਾਂ ਇਹਨਾਂ ਦੀ ਸਟੱਡੀ ਆਪਣੀ ਹੈ ਇਸ ਤੋਂ ਅੱਗੇ ਹੋਰ ਇੱਕ ਗੱਲ ਦੇਖੋ ਹੋਇਆ ਕੀ ਹੈ ਉਦਾਸੀ ਸੰਪਰਦਾਵਾਂ ਜਿਹੜੀਆਂ ਪਹਿਲਾਂ ਪਹਿਲਾਂ ਸੀਗੀਆਂ ਇਹ ਗੁਰੂ ਮਰਿਆਦਾ ਦੇ ਵਿੱਚ
ਚਲਦੀਆਂ ਰਹੀਆਂ। ਜਦੋਂ ਇਹਨਾਂ ਨੇ ਪ੍ਰਬੰਧ ਚੁੱਲੇ ਜਾਂ ਨਿਰਮਿਆਂ ਨੂੰ ਪ੍ਰਬੰਧ ਸੌਂਪੇ ਗਏ ਸੀ ਤੇ ਨਿਰਮਿਆਂ ਨੂੰ ਪ੍ਰਬੰਧ ਦਿੱਤੇ ਗਏ 1734-35 ਤੋਂ ਬਾਅਦ ਜਦੋਂ ਭਾਈ ਮਣੀ ਸਿੰਘ ਦੀ ਸ਼ਹਾਦਤ ਹੁੰਦੀ ਹੈ, ਭਾਈ ਮਣੀ ਸਿੰਘ ਦੀ ਸ਼ਹਾਦਤ ਤੋਂ ਬਾਅਦ ਹੀ ਇਹਨਾਂ ਨੂੰ ਲਗਭਗ ਗੁਰਦੁਆਰਿਆਂ ਦੇ ਪ੍ਰਬੰਧ ਜਿਹੜੇ ਹੈ ਇਹਨਾਂ ਨੂੰ ਸੰਭਾਲੇ ਵੀ ਰਹਿਣ ਸਾਂਭਲੇ। ਇਸ ਕਰਕੇ ਵੀ ਹੁਣ ਸਿੱਖ ਨਹੀਂ ਹੈ, ਕਮ ਸੇ ਕਮ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਥੋੜ੍ਹਾ ਬਹੁਤਾ ਜਿੰਨਾ ਕਾਇਮ ਰੱਖਦੇ ਰੱਖਦੇ, ਪਰ ਨਾਲ ਨਾਲ ਨਿੱਜ ਪੂਜਾ, ਸ਼ਖਸੀ ਪੂਜਾ, ਮੱਥੇ ਟਿਕਾਉਣੇ, ਵੀ ਗੁਰੂ ਘਰ ਦੀਆਂ ਮਰਿਆਦਾ ਦੇ ਉਲਟ ਕੰਮ ਕਰਨੇ, ਇਹ ਚੱਲਦੇ ਰਹੇ ਹਨ। ਪਰ ਜਦੋਂ ਜਦੋਂ ਗੁਰਦੁਆਰੇ ਆਜ਼ਾਦ ਹੋ ਗਏ, ਜਦੋਂ ਸਿੱਖ ਮਰਿਆਦਾ ਤੇ ਬਣਾਈ ਗਈ, ਸਿੱਖ ਪਰੰਪਰਾਵਾਂ ਦੇ ਵਿੱਚ ਲਿਆਂਦਾ ਗਿਆ, ਇਹਨਾਂ ਨੇ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹ ਨਾ ਅੱਜ ਵੀ ਤੁਸੀਂ ਦੇਖੋ ਇਹਨਾਂ ਦੇ ਬਸਤਰ ਸਾਡੇ ਵਾਲੇ ਨਹੀਂ ਹਨ, ਇਹਨਾਂ ਦਾ ਰਹਿਣ ਦਾ ਢੰਗ ਸਾਡੇ ਵਾਲਾ ਨਹੀਂ ਹੈ, ਧੂਣੇ ਤੋਂ ਤਪਦੇ ਹਨ, ਇਹਨਾਂ ਦੇ ਮੱਠ ਬਣੇ ਹੋਏ ਹਨ। ਉਦਾਸੀਆਂ ਦੇ ਜਿਹੜੇ ਸ੍ਰੀ ਚੰਦ ਦੇ ਸ੍ਰੀ ਚੰਦ ਜੀ ਦੇ ਚੇਲੇ ਆਪਣੇ ਆਪ ਨੂੰ ਘੁਆਉਂਦੇ ਨੇ, ਉਹ ਧੋਤੀ ਪਾਉਂਦੇ ਨੇ, ਉਹ ਧੋਤੀ ਪਾ ਕੇ ਲਗੋਟੀਆਂ ਲਾਉਂਦੇ ਆ, ਉਹ ਕਛਹਿਰਾ ਵੀ ਨਹੀਂ ਪਾਉਂਦੇ, ਇਹ ਸਿੱਖ ਮਰਿਆਦਾ ਵਿੱਚ ਆਉਣ ਨੂੰ ਤਿਆਰ ਨਹੀਂ ਹੋਏ, ਜਿਸ ਕਰਕੇ ਸਿੱਖ ਮਰਿਆਦਾ ਵਿੱਚ ਨਾ ਆਉਣ ਕਰਕੇ ਇਹ ਸਾਡੇ ਤੋਂ ਹੌਲੀ ਹੌਲੀ ਦੂਰ ਹੁੰਦੇ ਗਏ। ਪਹਿਲਾਂ ਇਹਨਾਂ ਸੇਵਾ ਦੇ ਕੰਮ ਸੰਭਾਲੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਨਹੀਂ ਸੰਭਾਲੇ, ਪਰ ਜਦੋਂ ਇਹ ਸੇਵਾ ਦੇ ਕੰਮ ਦੇ ਨਾਲ ਨਾਲ ਸ਼ਖਸੀ ਪੂਜਾ ਸ਼ੁਰੂ ਹੋ ਗਈ, ਸ਼ਖਸੀ ਪੂਜਾ ਛੱਡ ਤੋਂ ਤਿਆਰ ਨਾ ਹੋਏ, ਤਾਂ ਫਿਰ ਇਹਨਾਂ ਨੂੰ ਜਿਹੜਾ ਸੀ ਅਲੱਗ ਜਿਹੜਾ ਹੋਣਾ ਪਿਆ। ਨੈਕਸਟ ਜੀ ਡਾਕਟਰ ਸੁਰਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਜੀ ਪੀ ਕੇ ਹਾਈ ਸਕੂਲ ਘਿਓ ਮੰਡੀ ਪੜਿਆ ਜੀ, ਜਦੋਂ ਮੈਂ ਉੱਥੇ ਪੜ੍ਹਦਾ ਸੀ ਨਾ ਤੇ ਉੱਥੇ ਦੋ ਹੰਸਲੀਆਂ ਹੁੰਦੀਆਂ ਸੀਗੀਆਂ ਜਿਹਨਾਂ ਤੇ ਅਸੀਂ ਖੇਡਦੇ ਹੁੰਦੇ ਸੀ ਕਈ ਵਾਰ, ਤੇ ਉਹ ਅਬਵ ਗਰਾਊਂਡ ਸੀਗੀਆਂ। ਕਿ ਅਜੇ ਵੀ ਉਹ ਅਬਵ ਗਰਾਊਂਡ ਨੇ ਕਿ ਹੁਣ ਉਹ ਅੰਡਰਗਰਾਊਂਡ ਹੋ ਗਈਆਂ ਨੇ? ਤੇ ਦੂਸਰਾ ਕੁਐਸਚਨ ਹੈ ਕਿ ਜਿਹੜਾ ਪਾਣੀ ਇੱਕ ਵਾਰ ਸਰੋਵਰਾਂ ਚ ਪੈ ਜਾਂਦਾ ਹੈ, ਇਹ ਬਾਹਰ ਵੀ ਨਿਕਲਦਾ ਕਿ ਉੱਥੇ ਹੀ ਸਰਕੂਲੇਟ ਹੁੰਦਾ ਰਹਿੰਦਾ ਉਹਨਾਂ ਵਿੱਚ ਹੀ? ਤੇ ਤੀਸਰਾ, ਇਹ ਇੱਕ ਉੱਥੇ ਹਰਕੀ ਪੌੜੀ ਹੈ, ਉਹਦੀ ਕੀ ਇੰਪੋਰਟੈਂਸ ਹੈ? ਆਪ ਜੀ ਦੇ ਮਲਟੀਪਲ ਕੁਐਸਚਨ ਹਨ, ਤੇ ਪਹਿਲੀ ਗੱਲ ਤੇ ਹੈ ਕਿ ਜਿਹੜੀਆਂ ਹੰਸਲੀਆਂ ਨੇ ਉਹ ਹੁਣ ਮੇਰੇ ਕੋਲ ਸ਼ਾਇਦ ਓਵਰਗਰਾਊਂਡ ਨਹੀਂ ਹੈ, ਕਿਉਂਕਿ ਉਹ ਵਿਚਕਾਰ ਉਹਦੇ ਕੋਈ ਨਾ ਪਵੇ, ਮਿੱਟੀ ਘਟਾ ਨਾ ਪਵੇ, ਇਸ ਕਰਕੇ ਉਹਨੂੰ ਉੱਪਰੋਂ ਜਿਹੜਾ ਕਵਰ ਕਰ ਦਿੱਤਾ ਗਿਆ। ਜਿਵੇਂ ਮੈਂ ਬੇਨਤੀ ਕੀਤੀ ਕਿ ਉਹਦੇ ਉੱਤੇ ਕੋਈ ਛੱਜਾ ਐਕਸਟੈਂਡ ਨਹੀਂ ਕਰ ਸਕਦਾ, ਉੱਥੇ ਕੋਈ ਹੋਰ ਕੰਸਟਰਕਸ਼ਨ ਨਹੀਂ ਕਰ ਸਕਦਾ, ਤੇ ਆਲੇ ਦੁਆਲੇ ਫਿਰ ਉਹਨਾਂ ਨੇ ਉੱਥੇ ਜਿਹੜੇ ਹਨ ਉਹ ਦਰਖਤ ਵੀ, ਬੂਟੇ ਵੀ ਲਗਾ ਦਿੱਤੇ ਪੁਰਾਣੇ ਹਟਾ ਕਰਕੇ। ਤੋ ਇਹ ਹੁਣ ਮੇਰੇ ਖਿਆਲ ਓਪਨ ਨਹੀਂ ਹੈ, ਜਿਹੜੀਆਂ ਜਦੋਂ ਦਰਿਆ ਹੰਸਲੀਆਂ ਇਹ ਦਰਬਾਰ ਸਾਹਿਬ ਵਾਲੇ ਪਾਸੇ ਜਦੋਂ ਜਲ ਲੈ ਕੇ ਆਉਂਦੀਆਂ। ਤੇ ਦੂਸਰਾ ਤੁਹਾਡਾ ਕੁਐਸਚਨ ਕੀ ਸੀ ਜੀ? ਜਲ ਬਾਹਰ ਵੀ ਨਿਕਲਦਾ ਇੱਕ ਵਾਰ ਜਿਹੜਾ ਅੰਦਰ ਪੈ ਜਾਂਦਾ? ਜਲ ਨਿਕਲਦਾ ਹੈ, ਜਿਵੇਂ ਮੈਂ ਕਿਹਾ ਸੀਗਾ ਕਿ ਅੰਗਰੇਜ਼ ਸਰਕਾਰ ਨੇ ₹3,000 ਸ਼੍ਰੋਮਣੀ ਕਮੇਟੀ ਤੋਂ ਲੈਣਾ ਸ਼ੁਰੂ ਕੀਤਾ ਕਿ ਉਹ ਜਿਹੜਾ ਪਾਣੀ ਹੈ ਫਿਰ ਉਸ ਨੂੰ ਜਿਹੜਾ ਅੱਗੇ ਡਿਸਟ੍ਰੀਬਿਊਸ਼ਨ ਜਿਹੜੀ ਕਰਦੇ ਸਨ ਉਹ ਅੰਗਰੇਜ਼ ਸਰਕਾਰ ਦਾ ਜਿਹੜਾ ਕੈਨਾਲ ਡਿਪਾਰਟਮੈਂਟ ਸੀ ਉਹ ਉਸ ਅੱਗੋਂ ਪ੍ਰੋਸੈਸ ਕਰਕੇ ਉਹਨੂੰ ਖੇਤਾਂ 'ਚ ਭੇਜਦਾ ਸੀਗਾ, ਤੇ ਖੇਤਾਂ ਕੋਲੋਂ ਉਹ ਵਾਟਰ ਟੈਕਸ ਲੈਂਦੇ ਸਨ। ਤੋ ਇਹ ਪਾਣੀ ਬਾਹਰ ਨਿਕਲਦਾ ਹੈ, ਉੱਥੇ ਵਿੱਚੇ ਨਹੀਂ ਰਹਿੰਦਾ, ਕਿ ਵਿੱਚੇ ਰਹੇਗਾ ਤੇ ਫਿਰ ਉਹ ਖਰਾਬ ਹੋ ਜਾਏਗਾ, ਬੋਇਲ ਹੋ ਜਾਏਗਾ, ਉਹ ਪਾਣੀ ਬਾਹਰ ਨਿਕਲਦਾ ਸੀਗਾ। ਤੀਸਰਾ ਗੱਲ ਇਹ ਕਿ ਜਿਹੜੀ ਤੁਸੀਂ ਕਹੀ ਹੈ ਕਿ ਹਰਕੀ ਪੌੜੀ ਹੈ, ਹਰਕੀ ਪੌੜੀ ਦੀ ਕੋਈ ਇੰਪੋਰਟੈਂਸ ਨਹੀਂ ਹੈ, ਸਾਰੀਆਂ ਪੌੜੀਆਂ ਹਰਕੀਆਂ ਨੇ, ਜਿੱਥੇ ਵੀ ਵਿਚਰੋ ਉਹ ਹਰਕੀ ਪੌੜੀ ਹੈ, ਜੇ ਹਰ ਤੁਹਾਡੇ ਨਾਲ ਹੈ ਤੇ ਬਾਕੀ ਹਰ ਕੋਈ ਵਿਅਕਤੀ ਨਹੀਂ ਹੈ, ਜਾਂ ਜਿਵੇਂ ਹਰਿਮੰਦਰ ਕੀ ਕਹਿੰਦੇ ਹਰਿਦੁਆਰ ਦੇ ਵਿੱਚ ਜਿਵੇਂ ਹਰਕੀ ਪੌੜੀ ਬਣੀ ਹੋਈ ਹੈ, ਉਸ ਲਾ ਦੇ ਉੱਪਰ ਮੇਰੇ ਖਿਆਲ ਉਸੇ ਸਮੇਂ ਅੰਦਰ ਜਿਹਦੀ ਗੱਲ ਵੀਰ ਹਰਜੀਤ ਸਿੰਘ ਜੀ ਕਰ ਰਹੇ ਸਨ ਕਿ ਉਦਾਸੀਆਂ ਤੇ ਨਿਰਮਲਿਆਂ ਦੇ ਕੰਟਰੋਲ ਵਿੱਚ ਰਹੀ ਹੈ, ਉਦੋਂ ਕਈ ਚੀਜ਼ਾਂ ਐਸੀਆਂ ਜਿਹੜੀਆਂ ਹਨ ਉਹ ਹੋਂਦ ਵਿੱਚ ਆਈਆਂ ਕਿ ਜਿਹਨਾਂ ਜਿਵੇਂ ਡੇਰੀਆਂ ਦੀ ਪੂਜਾ ਹੋ ਗਈ, ਜਿਵੇਂ ਹੋਰ ਚੀਜ਼ਾਂ ਦੀ ਉੱਥੇ ਪੂਜਾ ਸ਼ੁਰੂ ਹੋ ਗਈ 1901-2 ਦੇ ਟਾਈਮ ਦੇ ਅੰਦਰ, ਤਾਂ ਪ੍ਰਕਰਮਾ ਦੇ ਵਿੱਚ ਮੂਰਤੀਆਂ ਰੱਖੀਆਂ ਹੁੰਦੀਆਂ ਸਨ, ਤੇ ਵੀਰ ਜੀ ਉੱਥੇ ਮੱਥਾ, ਜਿਹੜੇ ਲੋਕ ਸੰਗਤ ਸਨ ਉਹ ਮੱਥਾ ਟੇਕਦੇ ਸਨ, ਉੱਥੇ ਟੇਕ ਕਰਕੇ ਉਹ ਪ੍ਰਕਰਮਾ ਕਰਕੇ ਤੇ ਫਿਰ ਅੰਦਰ ਦਰਬਾਰ ਸਾਹਿਬ ਜਿਹੜੇ ਹਨ ਉਹ ਮੱਥਾ ਟੇਕਦੇ ਸਨ। ਤੇ ਉੱਥੇ ਵੀ ਮਹੰਤ ਇੱਕ ਖੇਮ ਸਿੰਘ ਬੇਦੀ ਹੁੰਦੇ ਸਨ, ਲੋਕੀ ਉਹਨਾਂ ਨੂੰ ਵੀ ਉੱਥੇ ਮੱਥਾ ਟੇਕਦੇ ਸਨ। ਤੋ ਇਹ ਉਸ ਸਮੇਂ ਦੀ ਚੀਜ਼ ਬਣੀ ਹੋਈ ਹੈ, ਤੇ ਲੋੜ ਹੈ ਕਿ ਅਸੀਂ ਇਹੋ ਜਿਹੀਆਂ ਜਿਹੜੀਆਂ ਮਨਮਤ ਵਾਲੀਆਂ ਚੀਜ਼ਾਂ ਨੇ ਜਿਹਦਾ ਗੁਰਮਤ ਨਾਲ ਕੋਈ ਸਾਂਝ ਨਹੀਂ ਹੈ ਉਹਨਾਂ ਨੂੰ ਉੱਥੋਂ ਜਿਹੜਾ ਹਟਾਉਣਾ ਹੈ, ਲੇਕਿਨ ਇਹ ਜਾਇਗੈਂਟਿਕ ਕਾਜ਼ ਹੈ। ਜਦ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜੇ ਗੁਰਸਿੱਖ ਹਨ, ਗੁਰਮੁਖ ਹਨ, ਜਿਹੜੇ ਗੁਰਬਾਣੀ ਦੇ ਅਨੁਸਾਰ ਜਿਹੜੀ ਉਹਨਾਂ ਨੂੰ ਸੋਚ ਸਮਝ ਹੈ ਉਹ ਕਾਬਜ਼ ਨਹੀਂ ਹੁੰਦੇ, ਉਦੋਂ ਤੱਕ ਇਹ ਚੀਜ਼ਾਂ ਜਿਹੜੀਆਂ ਮਤਲਬ ਸਾਨੂੰ ਨੈਸੈਸਰੀ ਇਵਲ ਸਮਝ ਲਓ ਜਾਂ ਸਾਨੂੰ ਉਹ ਟੋਲਰੇਟ ਕਰਨੀਆਂ ਪੈ ਰਹੀਆਂ, ਪਰ ਹੈ ਇਹ ਸਭ ਗੁਰਮਤ ਦੇ ਵਿਰੁੱਧ ਜੀ, ਕਿਉਂਕਿ ਉਹ ਹਰਕੀ ਪੌੜੀ ਤੇ ਜਾ ਕੇ ਸਾਰੇ ਅੰਮ੍ਰਿਤ ਦਾ ਛਿੱਕਾ ਪੈਂਦੇ ਨੇ ਆਪਣੇ ਉੱਪਰ ਪਾਉਂਦੇ ਨੇ, ਤੇ ਉਹ ਜਿਹੜੀ ਹੰਸਲੀ ਪਹਿਲਾਂ ਉੱਪਰ ਜਿਹੜੀਆਂ ਸੀ ਨਾ ਜ਼ਮੀਨ ਤੇ ਉੱਪਰ ਸੀਗੀਆਂ ਪਰ ਢੱਕੀਆਂ ਹੁੰਦੀਆਂ ਸੀਗੀਆਂ, ਪਾਣੀ ਨਜ਼ਰ ਨਹੀਂ ਸੀ ਆਉਂਦਾ, ਕਵਰ ਹੁੰਦੀਆਂ ਸੀਗੀਆਂ ਮੱਦੇਵਾਰ ਅਬਵ ਗਰਾਊਂਡ। ਹਾਂਜੀ ਹਾਂ, ਬਸ ਉਸ ਤਰ੍ਹਾਂ ਹੀ ਨੇ, ਕੋਈ ਦੇਰ ਇਸ ਨੋ ਮੇਜਰ ਚੇਂਜ ਇਨ ਦੈਟ। ਅੱਛਾ ਜੀ,
ਮੈਂ ਕਿਹਾ ਸ਼ਾਇਦ ਕੋਈ ਅੰਡਰਗਰਾਉਂਡ ਅੰਮ੍ਰਿਤ ਬਾਣੀ ਦਾ ਜਿਹੜਾ ਬਾਣੀ ਦੇ ਰਾਹੀਂ ਅੰਮ੍ਰਿਤ ਬਾਣੀ ਹਰ ਹਰ ਤੇਰੀ ਹੁਣ ਕਿਸੇ ਬਾਣੀ ਵਿਸ਼ੇਸ਼ ਨੂੰ ਅਸੀਂ ਅੰਮ੍ਰਿਤ ਦਾ ਦਰਜਾ ਨਹੀਂ ਦੱਸ ਡਾਕਟਰ ਸਾਹਿਬ ਹੰਸਣੀਆਂ ਨੂੰ ਪੱਕਾ ਵੀ ਕੀਤਾ ਗਿਆ ਤੁਹਾਨੂੰ ਸ਼ਾਇਦ ਇਹਦੇ ਬਾਰੇ ਪਿੱਛੇ ਆਪਣਾ ਨਵੀਨੀਕਰਨ ਜਦੋਂ ਹੋਇਆ ਤਾਂ ਹੰਸਣੀਆਂ ਪੱਕੀਆਂ ਵੀ ਕੀਤੀਆਂ ਗਈਆਂ ਪੱਕੀਆਂ ਕਰਕੇ ਨਹਿਰ ਟਾਈਪ ਜਿਵੇਂ ਅਸੀਂ ਪਾਈਪ ਪਾਉਂਦੇ ਹਾਂ ਇਸ ਢੰਗ ਦੇ ਨਾਲ ਉਹਨੂੰ ਬਣਾਇਆ ਗਿਆ ਸਦਕੇ ਦੇ ਵਿੱਚ ਹੋਰ ਕਚਰਾ ਆ ਰਿਹਾ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਈ ਸੀ ਜਿਹੜਾ ਬਿਲਕੁਲ ਹੀ ਉਹਦੇ ਉੱਤੇ ਕਚਰਾ ਜਿਹਾ ਸੁੱਟਿਆ ਹੁੰਦਾ ਸੀ ਤਾਂ ਉਹ ਭਰਿਆ ਪਿਆ ਸੀ ਸਾਰਾ ਕਚਰੇ ਦੇ ਨਾਲ ਜਾਂ ਗੰਦਗੀ ਦੇ ਨਾਲ ਜਿੱਥੇ ਸੁੱਟ ਦਿੱਤਾ ਜਾਂਦਾ ਇੱਕ ਤਸਵੀਰ ਮੈਂ ਤੁਹਾਨੂੰ ਦਿਖਾਈ ਸੀ ਵਿੱਚੇ ਦੇ ਉਦੋਂ ਰੋਕਣ ਦੇ ਲਈ ਹੰਸਲੀਆਂ ਫਿਰ ਜਿਹੜੀ ਸੀ ਉਹ ਅੰਡਰਗਰਾਊਂਡ ਵੀ ਹੋਈ ਉੱਥੋਂ ਤੇ ਉਹਨੂੰ ਹੰਸਲੀ ਨੂੰ ਇਹ ਕਹਿ ਸਕਦੇ ਹਾਂ ਵੀ ਉਹਨੂੰ ਪੱਕੇ ਕਰ ਦਿੱਤਾ ਗਿਆ ਜਿਹੜੇ ਪਾਈਪ ਟਾਈਪ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪਾ ਕੇ ਵੱਡੇ ਖੁੱਲੇ ਉਸ ਰੰਗ ਬਣਾ ਦਿੱਤੇ ਠੀਕ ਹੈ ਜਿੱਥੋਂ ਤੱਕ ਆਪਣੇ ਤੁਸੀਂ ਇੱਕ ਸਵਾਲ ਜਿਹੜਾ ਹਰ ਕੀ ਪੌੜੀ ਦੇਖੋ ਸਿੱਖ ਧਰਮ ਵਿੱਚ ਚੂਲੇ ਦੀ ਪਰੰਪਰਾ ਹੈ ਨਹੀਂ ਅਸੀਂ ਇੱਕ ਸਵਾਲ ਦਾ ਜਵਾਬ ਦਿੱਤਾ ਸੀ ਅੰਮ੍ਰਿਤ ਛਕਾਉਣ ਵੇਲੇ ਅੱਜ ਅੰਮ੍ਰਿਤ ਸੰਚਾਰ ਵੇਲੇ ਵੀ ਅੰਮ੍ਰਿਤ ਸੰਚਾਰ ਹੁੰਦਾ ਅੰਮ੍ਰਿਤ ਛਕਿਆ ਜਾਂਦਾ ਚੂਲਾ ਨਹੀਂ ਦਿੱਤਾ ਜਾਂਦਾ ਹੋਲ ਲਈ ਜਾਂਦੀ ਹੈ ਚੂਲੇ ਦੀ ਕੋਈ ਪਰੰਪਰਾ ਨਹੀਂ ਪਰ ਬਹੁਤ ਸਾਰੇ ਲੋਕੀ ਅਜੇ ਵੀ ਕਹਿੰਦੇ ਨਹੀਂ ਚੂਲਾ ਦੇ ਦਿਓ ਜੀ ਸਾਡੇ ਬੱਚੇ ਨੂੰ ਚੂਲਾ ਦੇ ਦਿਓ ਜੀ ਬੱਚਾ ਚੂਲਾ ਜੇ ਇਹ ਜੂਠਾ ਸਾਡਾ ਖਾਣਾ ਜੀ ਇਹ ਜੂਠਾ ਖਾ ਲੈਂਦੇ ਜੀ ਚੂਲਾ ਦੇ ਦਿਓ ਚੂਲੇ ਦੀ ਕੋਈ ਪਰੰਪਰਾ ਸਿੱਖੀ ਚ ਹੈ ਹੀ ਨਹੀਂ ਸੀ ਚੂਲੇ ਦੀ ਪਰੰਪਰਾ ਹੀ ਉਦਾਸੀ ਮੱਤ ਚੋਂ ਆਈ ਹੈ ਕਿਉਂਕਿ ਸੀਤ ਪ੍ਰਸ਼ਾਦ ਦਾ ਇੱਕ ਸਵਾਲ ਕੱਲ ਪਰਸੋਂ ਆਇਆ ਸੀ ਸੀਤ ਪ੍ਰਸ਼ਾਦ ਦਾ ਮਤਲਬ ਹੁੰਦਾ ਜੂਠਾ ਕੀਤਾ ਹੋਇਆ ਪ੍ਰਸ਼ਾਦ ਜਿਹੜਾ ਪਹਿਲਾਂ ਇੱਕ ਦੇਹਧਾਰੀ ਉਹਨੂੰ ਜੂਠਾ ਕਰਦਾ ਸੀ ਤੇ ਉਹਨੂੰ ਕਰਕੇ ਉਹਦੇ ਚ ਪਾਦਾ ਸੀ ਦੁਬਾਰਾ ਤੇ ਉਹ ਸਾਰਾ ਬਣ ਦਿੱਤਾ ਜਾਂਦਾ ਸੀ ਅੱਗੇ ਉਹਨੂੰ ਸੀਤ ਪ੍ਰਸ਼ਾਦ ਕਹਿੰਦੇ ਨੇ ਜਿਹੜਾ ਇੱਕ ਦਾ ਉਹਦੇ ਆਗੂ ਦਾ ਜੂਠਾ ਕੀਤਾ ਹੋਇਆ ਜਾਂ ਬਚਿਆ ਹੋਇਆ ਪ੍ਰਸ਼ਾਦ ਉਹ ਵੰਡਿਆ ਜਾਂਦਾ ਸੀ ਇਹ ਸਿੱਖੀ ਵਿੱਚ ਸਿਧਾਂਤ ਹੈ ਹੀ ਨਹੀਂ ਸੀ ਵੀ ਅਸੀਂ ਚੂਲੇ ਦੀ ਕੋਈ ਮਰਿਆਦਾ ਹੁੰਦੀ ਜਾਂ ਚੂਲੇ ਦੀ ਪਰੰਪਰਾ ਹੁੰਦੀ ਇਹ ਹੁਣ ਬਣੀਆਂ ਹੋਈਆਂ ਪਰੰਪਰਾ ਹੁਣ ਇਹ ਕਹਿ ਲੈਂਦੇ ਨੇ ਇਹ ਚੱਲੀਆਂ ਉਹਦੀਆਂ ਰੋਹ ਰੀਤੀਆਂ ਹਨ ਜੀ ਤੇ ਹੁਣ ਇਹਨੂੰ ਛੇਤੀ ਹਟਾਇਆ ਨਹੀਂ ਜਾ ਸਕਦਾ ਜਾਂ ਮੋੜਿਆ ਨਹੀਂ ਜਾ ਸਕਦਾ ਜੀ ਉਹ ਪਰੰਪਰਾਵਾਂ ਦੇ ਨਾਂ ਦੇ ਉੱਤੇ ਅੱਜ ਕੰਮ ਹੋ ਰਿਹਾ ਨਾ ਕਿ ਕੋਈ ਵਿਧੀ ਵਿਧਾਨ ਨਹੀਂ ਹੈ ਪਾਣੀ ਉਮਰ ਦਾ ਸਾਰੇ ਪਾਸੇ ਇੱਕੋ ਜਿਹਾ ਹੈ ਪੂਰੇ ਸਰੋਵਰ ਵਿੱਚ ਪਾਣੀ ਜੇ ਅਸੀਂ ਉੱਥੇ ਇਸ਼ਨਾਨ ਕਰ ਲਿਆ ਉਹਦਾ ਵੀ ਕੋਈ ਫਰਕ ਨਹੀਂ ਹੈ ਦੂਜੇ ਪਾਸੇ ਕਰ ਰਹੇ ਉਹਦਾ ਵੀ ਕੋਈ ਫਰਕ ਨਹੀਂ ਹੈ ਕਿਉਂਕਿ ਪਾਣੀ ਸਾਰੇ ਸਰੋਵਰ ਚ ਇੱਕੋ ਹੀ ਹੈ ਤੇ ਇੱਕੋ ਪਾਣੀ ਗੁਰਬਾਣੀ ਉੱਥੇ ਵੀ ਪੜੀ ਜਾਂਦੀ ਹੈ ਉੱਥੇ ਵੀ ਸੁਣੀ ਜਾਂਦੀ ਹੈ ਇਸ ਵਾਸਤੇ ਅਸੀਂ ਇਹ ਗੱਲ ਕਹਿ ਰਹੇ ਕਿ ਗੁਰਬਾਣੀ ਉੱਥੇ ਜ਼ਿਆਦਾ ਵਧੇਰੇ ਨੇੜੇ ਹੈ ਤੇ ਜਾਂ ਉੱਥੇ ਦੂਰ ਹੈ ਗੁਰਬਾਣੀ ਚੋਂ ਵੀ ਹਰ ਥਾਂ ਤੇ ਮੌਜੂਦ ਹੈ ਗੁਰੂ ਦਾ ਸ਼ਬਦ ਹਰ ਥਾਂ ਦੇ ਉੱਤੇ ਹੈ ਇਸ ਕਰਕੇ ਇਸ ਗੱਲ ਨੂੰ ਇਹ ਭਰਮ ਦਾ ਅਧੀਨ ਹੈ ਸਾਡੇ ਕੰਮ ਚੱਲ ਰਹੇ ਨੇ ਉਹ ਚੱਲੀ ਜਾਣੇ ਨੇ ਜਦ ਤੱਕ ਸੋਚ ਬਦਲਦੀ ਹਾਂਜੀ ਉਹ ਮਤਲਬ ਰੂਟੀਨ ਬਣੀ ਹੋਈ ਹੈ ਉੱਥੋਂ ਮੱਥਾ ਟੇਕ ਕੇ ਅੰਦਰ ਬਾਹਰ ਨਿਕਲ ਕੇ ਤੇ ਉੱਥੇ ਵਿੱਚੇ ਪੈਰ ਉਹਨਾਂ ਦੇ ਪਏ ਹੁੰਦੇ ਆ ਤੇ ਵਿੱਚੋਂ ਹੀ ਉੱਥੋਂ ਚੁਲੀ ਭਰ ਕੇ ਉੱਤੇ ਪੀ ਲੈਂਦੇ ਆ ਤੇ ਨਾਲ ਉੱਤੇ ਸੁੱਟ ਲੈਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਾਰ ਤਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਤੌਂਕ ਪਿੰਡ ਤੋਂ ਮੋਗਾ ਲਾ ਕੇ ਜਿਹੜੀ ਹੰਸਲੀ ਬਣਾਈ ਸੀ ਇਹਦਾ ਤੇ ਸਾਰਿਆਂ ਨੂੰ ਪਤਾ ਹੈ ਪਰ ਜਿਹੜੀ ਤੂੰ ਅੱਜ ਤੁਸੀਂ ਦੱਸੀ ਹੈ ਕਿ ਪਠਾਨਕੋਟ ਤੋਂ ਮਾਧੋਪੁਰ ਦੇ ਸਥਾਨ ਤੋਂ ਇਹਦੇ ਬਾਰੇ ਬਹੁਤਿਆਂ ਨੂੰ ਬਿਲਕੁਲ ਨਹੀਂ ਪਤਾ ਇਸ ਬਾਰੇ ਤੇ ਦੂਸਰਾ ਡਾਕਟਰ ਕਿਰਪਾਲ ਸਿੰਘ ਨੇ ਪੁੱਛਿਆ ਸੀ ਕਿ ਉਦਾਸੀਆਂ ਦਾ ਕੀ ਬਣਿਆ ਅੰਮ੍ਰਿਤਸਰ ਦੇ ਵਿੱਚ ਬਹੁਤੀ ਜ਼ਮੀਨ ਅਜੇ ਵੀ ਉਦਾਸੀਆਂ ਦੇ ਅਖਾੜਿਆਂ ਨਾਲ ਸੰਬੰਧਿਤ ਹੈ 12 ਅਖਾੜੇ ਨੇ ਔਰ ਬਹੁਤੀ ਜ਼ਮੀਨ ਜਿਹੜੀ ਹੈ ਉਹਨਾਂ ਦੇ ਅੰਦਰ ਹੈ ਜਿਹੜੀ ਕਿ ਉਹਨਾਂ ਨੇ ਲੀਜ਼ 'ਤੇ ਦਿੱਤੀ ਹੋਈ ਹੈ 100 ਸਾਲ ਵਾਸਤੇ ਸੋ ਉਹਨਾਂ ਦੇ ਡੇਰੇ ਅਜੇ ਵੀ ਚੱਲਦੇ ਨੇ ਪਰ ਪ੍ਰਬੰਧ ਜਿਹੜਾ ਹੁਣ ਸ਼੍ਰੋਮਣੀ ਕਮੇਟੀ ਦਾ ਬਣ ਗਿਆ ਗੁਰਦੁਆਰਿਆਂ ਦੇ ਤੇ ਉਹਨਾਂ ਨੇ ਆਪਣੇ ਵੱਖਰੇ ਉਦਾਸੀ ਡੇਰੇ ਬਣਾ ਲਏ ਨੇ ਜਿਹਨੂੰ ਅਖਾੜਾ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਟੀਪੀ ਸਿੰਘ ਜੀ ਮੈਂ ਮਾਧੋਪੁਰ ਦੀ ਗੱਲ ਤੁਹਾਨੂੰ ਦੱਸਦਾ ਫਿਰ ਵੀ ਜਿਹੜੇ ਪੰਜਾਬ ਦੇ ਵਿੱਚ ਬੈਠੇ ਆ ਅੰਮ੍ਰਿਤਸਰ ਤੋਂ ਜਦੋਂ ਅਸੀਂ ਜੰਮੂ ਨੂੰ ਜਾਂਦੇ ਹਾਂ ਤਾਂ ਪਹਿਲਾ ਸਟੇਸ਼ਨ ਮਾਧੋਪੁਰ ਆਉਂਦਾ ਮਾਧੋਪੁਰ ਹੈਡਵਰਕਸ ਬਣਿਆ ਹੋਇਆ ਉਸ ਵੇਲੇ ਉੱਥੇ ਰਾਵੀ ਦਰਿਆ ਦੇ ਉੱਤੇ ਉਹਨਾਂ ਨੇ ਜਾ ਕੇ ਬਣਾਇਆ ਹੋਇਆ ਉੱਥੋਂ ਨਹਿਰਾਂ ਨਿਕਲਦੀਆਂ ਨੇ ਅੱਗੇ ਜਾ ਕੇ ਉੱਥੋਂ ਇਹ ਨਹਿਰ ਪਹਿਲੀ ਜਿਹੜੀ ਹੰਸਲੀ ਸੀ ਉਹ ਕੱਢੀ ਗਈ ਸੀਗੀ ਜਿਹੜੀ ਬਹੁਤ ਮਿਹਨਤ ਕੀਤੀ ਉਸ ਵੇਲੇ ਭੰਗੀ ਮਿਸਲ ਦੇ ਜਿਹੜੇ ਸਰਦਾਰ ਸੀ ਦੇਸਾ ਸਿੰਘ ਜੀ ਉਹਨਾਂ ਨੇ ਇਜਾਜ਼ਤ ਦੇ ਕੇ ਤੇ ਬਾਕੀ ਸਿੱਖ ਸਰਦਾਰਾਂ ਨੇ ਆਪਣੇ ਆਪਣੇ ਪੈਸੇ ਖਰਚ ਕੇ ਜਿਹਦੇ ਮਿਸਲ ਵਿੱਚ ਉਹ ਏਰੀਆ ਆਉਂਦਾ ਸੀ ਉਹਨੇ ਆਪਣੇ ਪੈਸੇ ਹਾਂਜੀ ਸਰ ਟੀਪੀ ਸਿੰਘ ਜੀ ਤੁਹਾਡੀ ਆਵਾਜ਼ ਬਿਲਕੁਲ ਸਮਝ ਨਹੀਂ ਆ ਰਹੀ ਤੁਸੀਂ ਦੇਖੋ ਅਗਰ ਜੇ
अपना नेटवर्क दा कुछ सिस्टम ठीक करके ते दोबारा गल करो, नहीं तो आप जी टाइप कर दियो चैट दे अंदर जो भी गल आप कहनी चाहते हो टाइप करके दस दियो। आपकी आवाज बिल्कुल क्लियर नहीं आ रही। हेलो, हाँ जी हुन दोबारा बोलो। हेलो, नहीं तुम्हारी आवाज बिल्कुल नहीं समझ आ रही। और सर तुसी ना प्लीज टाइप करके अपनी गल कह रहे हो, तुम्हारी आवाज बिल्कुल भी समझ नहीं आ रही। तो मैं बेनती कर रहा सी भी ये सिख सरदारां दी भी कुर्बानी है। उस वेले एक दूजे लफ्जा जो असीं कह सकते भी हरिमंदर दरबार साहब के नाल सिख जिहड़े आ प्यार जुड़िया ही होया, जो सिक्खी दे केंद्र होण करके जां सिख स्थान होण करके सेंट्रल स्थान होण करके, क्योंकि इत्थे ही सरबत खालसा दे पहला सब तो पहला जिहड़ा इकट्ठ शुरू होए वो गुरु अमरदास जी के वेले तो शुरू होए। आप जी ने जो थोड़ी बहुती इतिहास की जानकारी हो विसाखी के मौके के उत्ते इकट्ठ किया जाता सी अपने गोइंदवाल साहब की धरती उत्ते, गुरु अमरदास महाराज ने इकट्ठ शुरू किए सन पहला। फिर उस तो बाद जो सिख सरदारा ने शुरू किए साल च दो इकट्ठ जिहड़ी सी शुरू कर दिते, एक मसले हल नहीं होंदे साल बाद असीं विचारां करनियां होंदियां इकट्ठे हो नहीं सकते तो मसलों का हल नहीं होंदा तो मीट सरबत खालसा का जिहड़ी मीटिंग हो नहीं सकती। उस तो बाद ये फिर दो बार ही साल के मीटिंगा जिहड़ियां ने ये होनिया शुरू हो गई जां इकट्ठ करने शुरू कर दिए। एक दिवाली से क्योंकि दिवाली से संगत आम जुड़दियां सन गुरुद्वारों में उस हिसाब के नाल उन्होंने आम तौर पर ये जिहड़े सी दो इकट्ठ जिहड़े सी शुरू किए। तो यह सिख सरदारां दा शुरू तो ही मैं ये कह दिया भी जदों तो भी ये साढ़े सिक्खी के केंद्र बने ने उदों तो ही साडा दरबार साहब के नाल मुहब्बत रही है। पर जिहड़े दुश्मन से वह भी गल समझते सीगे मुगल से वह भी समझते सी भी जे शायद उत्थे जाते हैं इशनान करते हैं तकड़े हो जाते हैं बर्बाद हो जाते हैं फिर साडे नाल लड़ पैंदे आ। इसे करके जो पाबंदी लगती रही दरबार साहब के इशनान के उत्ते लगती इसे श्री अमृतसर जी के इशनान जी गल की उत्थों ही शामिल हुई भी जे पाबंदी नहीं कोई ला सकता इन्होंने उत्ते सरोवर के इशनान करने के उ पाबंदी तुम नहीं ला सकते। जिहड़ा मतलब अरदास भी शामिल तां कीता गया श्री अमृतसर जी के इशनान दर्शन इशनान नहीं असं दर्शन इशनान बोलते हैं वैद मुरादक जी अरदास का स्वरूप इशनान ही है वो इशनान की गल जी लिखी गई है इस करके लिखी गई है भी उदो इशनान करने के उ पाबंदी ला दी गई थी भी नहीं इतने कोई नहा रहे। सुखा सिंह मताल सिंह जी कितों चल के राजस्थान तो आते ने बीकानेर के मारूथलों के जा के आते हैं और आके घोड़े बन के लाची बेर के नाल जिथे इशनान करके उत्थे बसे का सिर वढ़ के भी लेके जाते हैं। एक अथाह कुरबानी प्रेम की निशानी है सिखा की सिख अपने के वधीकी साहबां का लेकिन अपने गुरु के स्थान या गुरु के उत्ते कभी वधीकी नहीं सहता। यही कारण है कि आ दरबार जो हम गुरु ग्रंथ साहब जी की बेदबी हुई और पतन होया मौजूदा पार्टियां का कारण भी यही है कि सिख का गुरु नाल मुहब्बत बड़ी है भावें वह मने या ना मने घट मने बहुत मने लेकिन मुहब्बत जरूर है सिख की गुरु के नाल श्री गुरु ग्रंथ साहब नाल भी अज उन्नी मुहब्बत सानू है जिनी साडी होनी चाहिए है। उही कारण है भी अज अज पतन होया इन्हों का हिसाब किताब जाए गुरु ग्रंथ साहब जी की बरादरी का कोई जोड़ा है सहयोग हाल इन्होंने नहीं लभ्या वो कारण सी साडा एक कारण यह भी है। तो उस वेले के सरदारा का किवें कुरबानी है किन्नी उन्होंने देखो पैसा इन्ना नहीं होंगे जिन्ना अभी पैसे की गल लगता पैसे की लागत बड़ी सी तो ये हूँ तो असि दरबार साहब की कार सेवा जी है एक दिन च खत्म हो जाती है पूरे दिन तो अज ऐलान करो भी दरबार साहब की कार सेवा करनी है तो रात तक जो सेवा करने का मौका नहीं मिले एक दिन के सेवा समाप्त हो जाती है। हूँ तो इन्ना ज्यादा संगत जी उठी होंगी है दरबार साहब उदो टाइम भी लगता सी हर चीज़ लगती सी अपने आजादी भी नहीं सी पूरी सानू काम करन दी अंग्रेजा के अधीन जिहड़ा काम जिहड़ा सी वो अपने सॉरी मुगलों के अधीन काम जिहड़ा सी उस वेले चल रहा सी उत्थों सिख राज भी अजे नहीं सी बनिया कोई औखी गल नहीं सी। हुण माधोपुर कित्थे मैं बेनती की पठानकोट लंघ के अगे 8-9 किलोमीटर से जाके माधोपुर का अड्डा आता है जिथे जाके लास्ट स्टेशन है पंजाब का जिहड़ा उस तो माधोपुर तो अगे जम्मू कश्मीर जिहड़ा वो शुरू हो जाता दरिया के परले पासे उत्थों ये नहर जिहड़ी जांदी बड़ी औखा घाटी सी। अंग्रेजा दे वेले जिहड़ा इरीगेशन डिपार्टमेंट सी ओ इस पानी नूं अगों जिहड़े जिमीदार हुंदे सन उन्हां नूं वेच करके उन्हां कोलों वाटर टैक्स लैंदे सन तो यह पानी सरोवरां दा जिहड़ा निकल के इरीगेशन डिपार्टमेंट कोल
ਜਿਹੜਾ ਹੈ ਉਹ ਇਰੀਗੇਸ਼ਨ ਕੈਨਾਲ ਦੇ ਰਾਹੀਂ ਉਹਨਾਂ ਕੋਲ ਜਾਂਦਾ ਹੈ ਤੇ ਅੱਗੋਂ ਇਹਦੀ ਜਿਹੜੀ ਮੈਨੇਜਮੈਂਟ ਹੈ ਉਹ ਇਰੀਗੇਸ਼ਨ ਡਿਪਾਰਟਮੈਂਟ ਅੰਮ੍ਰਿਤਸਰ ਦੇ ਕੋਲ ਹੈ ਤੇ ਇਸ ਤਰੀਕੇ ਨਾਲ ਇਸ ਪਾਣੀ ਦਾ ਡਿਸਪੋਜ਼ਲ ਜਿਹੜਾ ਹੁੰਦਾ ਹੈ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਜੀ ਮੈਂ ਹੋਰ ਇਹਦੇ ਬਾਰੇ ਜਾਣ ਕੀ ਤਰ੍ਹਾਂ ਵਾ ਪਾਣੀ ਕਿੱਥੇ ਜਾਂਦਾ ਕਿਵੇਂ ਜਾਂਦਾ ਤੇ ਇਹਦੇ ਬਾਰੇ ਅਸੀਂ ਹੋਰ ਵੀ ਖੋਜ ਕਰਾਂਗੇ ਅੱਜ ਕੱਲ੍ਹ ਮੌਜੂਦਾ ਸਮੇਂ ਵਿੱਚ ਕਿਵੇਂ ਚੱਲ ਰਿਹਾ ਇਹਦਾ ਸਿਸਟਮ ਜਾਂ ਇਹਦਾ ਐਸ ਜੀ ਪੀ ਸੀ ਨੂੰ ਕੋਈ ਚਿੱਠੀ ਪੱਤਰ ਕਰਕੇ ਪਤਾ ਕਰ ਕੀਤਾ ਜਾ ਸਕਦਾ ਤੋ ਇਹ ਉਹ ਅੰਗਰੇਜ਼ ਦੇ ਵੇਲੇ ਤਾਂ ਜ਼ਰੂਰੀ ਸੀ ਵੀ ਪਾਣੀ ਉੱਥੋਂ ਨਹਿਰਾਂ 'ਚ ਪਾ ਦਿੱਤਾ ਜਾਂਦਾ ਸੀ ਤਾਂ ਨਹਿਰਾਂ ਦੇ ਤੋਂ ਖੇਤੀ ਲਈ ਪਾਣੀ ਵਰਤਿਆ ਜਾਂਦਾ ਉਹਦੇ ਤੋਂ ਉਹ ਪੈਸਾ ਲਿਆ ਜਾਂਦਾ ਸੀ ਇਹ ਤਾਂ ਪੱਕੀ ਗੱਲ ਹੈ ਲੇਕਿਨ ਹੁਣ ਕੀ ਹੈ ਜਾਂ ਮੌਜੂਦਾ ਸਮੇਂ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਕੋਈ ਚੇਂਜ ਕੀਤੀ ਜਾਂ ਨਹੀਂ ਕੀਤੀ ਇਹਦੇ ਬਾਰੇ ਮੇਰੇ ਕੋਲ ਕੋਈ ਖਾਸ ਜਾਣਕਾਰੀ ਨਹੀਂ ਹੈ ਕਿਸੇ ਹੋਰ ਕੋਲ ਹੋਵੇ ਤਾਂ ਜ਼ਰੂਰ ਦੇ ਸਕਦਾ ਤੇ ਵੀਰਤਿੰਦਰ ਸਿੰਘ ਜੀ ਨੇ ਜਿੰਨੀ ਜਾਣਕਾਰੀ ਸਾਨੂੰ ਦਿੱਤੀ ਹੈ ਉਹ ਕੱਢਿਆ ਕਿਸ ਦਾ ਹਿਸਾਬ ਨਾਲ ਜਾਂਦਾ ਹੈ ਪਾਣੀ ਕਿਵੇਂ ਕੱਢਿਆ ਜਾਂਦਾ ਉਹ ਥੱਲਿਓ ਰਸਤੇ ਬਣੇ ਹੋਣਗੇ ਤਾਂ ਜ਼ਰੂਰੀ ਹੈ ਵੀ ਨਹੀਂ ਹੋ ਸਕਦਾ ਵੀ ਜੇ ਪਾਣੀ ਪਾਉਣ ਦਾ ਰਸਤਾ ਨਹੀਂ ਪਤਾ ਲੱਗਦਾ ਤਾਂ ਪਾਣੀ ਕੱਢਣ ਦਾ ਰਸਤਾ ਵੀ ਸਾਨੂੰ ਨਹੀਂ ਦਿਸਦਾ ਇਹ ਤਾਂ ਅਸੀਂ ਟੀ ਪੀ ਸਿੰਘ ਜੀ ਇਹ ਤਾਂ ਆਪਣਾ ਸਵਾਲ ਅੰਡਰਸਟੂਡ ਹੀ ਹੈਗਾ ਪਾਣੀ ਕੱਢਣ ਦਾ ਰਸਤਾ ਵੀ ਨਾਲ ਬਣਾਇਆ ਹੋਏਗਾ ਇਹ ਤਾਂ ਨਹੀਂ ਹੋ ਸਕਦਾ ਵੀ ਅਸੀਂ ਪਾਣੀ ਜਿਹੜਾ ਨਾ ਕੱਢਣ ਦਾ ਰਸਤਾ ਬਣਿਆ ਹੋਵੇ ਕੱਢਿਆ ਕਿਵੇਂ ਜਾਂਦਾ ਰਾਜਾ ਸਿੰਘ ਜੀ ਨੂੰ ਬੇਨਤੀ ਕਰਾਂਗਾ ਰਾਜਾ ਸਿੰਘ ਜੀ ਨੂੰ ਕਿ ਇਹਨੂੰ ਕੁਐਸਚਨ ਵਿੱਚ ਨੋਟ ਕਰ ਲੈਣ ਤੇ ਇਹਦੀ ਹੋਰ ਖੋਜ ਕਰਕੇ ਅਸੀਂ ਕੁਐਸਚਨ ਆਨਸਰ ਦੇ ਵਿੱਚ ਹਾਂ ਜ਼ਰੂਰ ਇਹਦੇ ਬਾਰੇ ਅਸੀਂ ਖੋਜ ਕਰਾਂਗੇ ਜੀ ਇਹਦੇ ਬਾਰੇ ਸਾਨੂੰ ਕਰ ਲਿਆ ਜੀ ਕੁਐਸਚਨ ਮੈਂ ਭੇਜਿਆ ਗਰੁੱਪ ਉਹ ਤਿੰਨ ਚੀਜ਼ਾਂ ਸਾਨੂੰ ਲੋੜ ਪਏਗੀ ਇਹਦੇ ਬਾਰੇ ਇਨਕੁਆਇਰੀ ਹੋਰ ਕਰਨ ਦੀ ਹਾਂਜੀ ਸਰ ਫੁੱਲਾ ਸਿੰਘ ਜੀ ਇਹਦੇ ਬਾਰੇ ਦੱਸ ਸਕਦੇ ਕੁਛ ਉਹਨਾਂ ਨੇ ਸਵਾਲ ਹਾਂਜੀ ਸਰ ਫੁੱਲਾ ਸਿੰਘ ਜੀ ਇੱਕ ਸਿੰਘ ਸਾਹਿਬ ਨੇ ਕੌਲਸਰ ਬਾਰੇ ਪੁੱਛਿਆ ਸੀ ਕੌਲਸਰ ਬਾਬਾ ਟਾਲ ਜੀ ਦੇ ਸਾਹਮਣੇ ਹੈ ਤੇ ਉਹ ਅੰਮ੍ਰਿਤਸਰ ਸਰੋਵਰ ਦੇ ਨਾਲ ਹੀ ਹੈ ਸੋ ਹੋ ਸਕਦਾ ਜਿਹੜਾ ਉੱਥੇ ਉੱਥੋਂ ਪਾਣੀ ਭੇਜਣਾ ਬਹੁਤ ਸੌਖਾ ਸੀ ਉਸੇ ਕੈਨਾਲ ਰਾਹੀਂ ਉਸ ਕੌਲਸਰ ਵਿੱਚ ਵੀ ਜਲ ਜਿਹੜਾ ਭੇਜਿਆ ਜਾਂਦਾ ਇਹ ਸਰੋਵਰ ਇਸੇ ਹੰਸਲੀ ਨਾਲ ਜੁੜੇ ਹੋਏ ਨੇ ਸਾਰੇ ਹਾਂਜੀ ਮਿਹਰਬਾਨੀ ਜੀ ਹਾਂਜੀ ਨੈਕਸਟ ਇਸ ਸਰ ਬਲਜੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਇਸ ਤਰ੍ਹਾਂ ਜੀ ਅੰਮ੍ਰਿਤਸਰ ਦੇ ਵਿੱਚ ਪੰਜ ਸਰੋਵਰ ਨੇ ਤੁਹਾਨੂੰ ਉਹ ਇੰਟਰੋਡਕਸ਼ਨ ਦੇ ਦੇਣੀ ਚਾਹੀਦੀ ਸੀਗੀ ਅਤੇ ਸਭ ਤੋਂ ਵੱਡਾ ਸਰੋਵਰ ਸੰਤੋਖ ਸਰ ਹੈ ਅਤੇ ਉਸ ਤੋਂ ਵੀ ਵੱਡਾ ਮੇਰਾ ਖਿਆਲ ਤਰਨ ਤਾਰਨ ਸਾਹਿਬ ਹੈ ਪਰ ਉਹ ਅੰਮ੍ਰਿਤਸਰ 'ਚ ਨਹੀਂ ਹੈ ਅਤੇ ਇਹ ਜਿਹੜੇ ਤੁਸੀਂ ਗੱਲ ਕੀਤੀ ਅਖਾੜੇ ਨਿਰਮਲਿਆਂ ਦੇ ਉਹ ਤੇ ਦਰਬਾਰ ਸਾਹਿਬ ਦੇ ਸਾਹਮਣੇ ਵੀ ਇੱਕ ਹੈਗਾ ਤੇ ਇੱਕ ਬੈਕ ਸਾਈਡ ਤੇ ਵੀ ਹੈਗਾ ਤੇ ਉਹ ਤੇ ਅਜੇ ਵੀ ਐਗਜ਼ਿਸਟ ਫੁੱਲੀ ਕਰਦੇ ਨੇ ਇਹਦੀ ਡਿਟੇਲ ਜ਼ਰੂਰ ਕੋਈ ਰਿਸਰਚ ਕਰਕੇ ਸਾਨੂੰ ਦੱਸੇ ਕਿ ਕੀ ਚੱਕਰ ਨੇ ਕਿਉਂ ਹੁੰਦੇ ਨੇ ਕਿਸ ਕਰਕੇ ਇਸ ਤਰ੍ਹਾਂ ਹੁੰਦਾ ਇਹ ਬਹੁਤ ਜ਼ਰੂਰੀ ਹੈ ਅਸੀਂ ਜਾਣਦੇ ਹਾਂ ਉੱਥੇ ਦੇਖ ਕੇ ਆ ਜਾਂਦੇ ਸਾਨੂੰ ਕੁਝ ਪਤਾ ਲੱਗਦਾ ਨਹੀਂ ਹੈ ਸੋ ਵੀ ਨੀਡ ਟੂ ਨੋ ਕਿ ਬਈ ਇਹ ਕਿਸ ਤਰ੍ਹਾਂ ਹੁੰਦਾ ਕਿਉਂ ਇਹ ਗੁਰੂ ਦਰਬਾਰ ਸਾਹਿਬ ਦੇ ਸਾਹਮਣੇ ਹੀ ਹੈਗੇ ਨੇ ਤੇ ਉਹਨਾਂ ਦੀ ਵਿਸਿਨਿਟੀ ਚ ਇੱਕ ਹੈਗਾ ਕਿ ਇਹਦੇ ਬਾਰੇ ਜ਼ਰੂਰ ਡਿਟੇਲ ਦਿੱਤੀ ਜਾਵੇ ਬੜੀ ਸਪਸ਼ਟ ਹੈ ਕਿ ਜਦੋਂ ਦਰਬਾਰ ਸਾਹਿਬ ਦੇ ਨਾਂ ਤੇ ਜ਼ਖੀਰਾਂ ਲੱਗ ਗਈਆਂ ਆਮਦਨੀ ਲੱਗ ਗਈ ਜ਼ਮੀਨਾਂ ਲੱਗ ਗਈਆਂ ਸਾਰੀ ਸ਼ਹਿਰ ਦੀਆਂ ਇਹ ਮਹੰਤੋ ਦਾਸੀਆਂ ਕੋਲ ਕਬਜ਼ਾ ਸੀ ਉਹਨਾਂ ਨੇ ਆਪਣੇ ਨਾਂ ਦੇ ਉੱਤੇ ਕਰਵਾ ਲਈਆਂ ਜਿਵੇਂ ਜਿਵੇਂ ਇਹਨਾਂ ਦੇ ਕੋਲ ਕਬਜ਼ਾ ਸੀ ਜਿਹੜੀਆਂ ਇਹਨਾਂ ਨੇ ਆਪਣੇ ਨਾਂ ਤੇ ਕਰਵਾ ਲਈਆਂ ਉਹਨਾਂ ਆਪਣੇ ਨਾਂ ਤੇ ਕਰਵਾਈਆਂ ਹੋਈਆਂ ਜ਼ਮੀਨਾਂ ਦੇ ਨਾਲ ਇਹਨਾਂ ਆਪਣੇ ਰਹਾਇਸ਼ਗਾਹ ਬਣਾ ਲਈਆਂ ਉੱਥੇ ਨੇੜੇ ਦਰਬਾਰ ਸਾਹਿਬ ਦੇ ਨਾਲ ਤਾਂ ਉਹ ਬਿਲਕੁਲ ਬੂੰਗਾ ਰਾਮਗੜੀਏ ਦੇ ਨਾਲ ਇੱਕ ਬਹੁਤ ਵੱਡਾ ਅਖਾੜਾ ਬਣਿਆ ਹੋਇਆ ਆਪ ਜੀ ਨੇ ਦੇਖਿਆ ਹੋਏਗਾ ਉੱਥੋਂ ਰਸਤਾ ਬਣਾ ਕੇ ਹੀ ਫੌਜ ਜਿਹੜੀ ਅੰਦਰ ਬਣੀ ਸੀ 1984 ਦੇ ਵਿੱਚ ਉਸ ਅਖਾੜੇ ਦੇ ਵਿੱਚੋਂ ਹੀ ਉਹਨਾਂ ਰਸਤਾ ਜਿਹੜਾ ਸੀ ਬਣਾਇਆ ਸੀ ਇਸ ਤਰ੍ਹਾਂ ਹੀ ਦਰਬਾਰ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਵੀ ਇੱਕ ਅਖਾੜਾ ਜਿਹੜਾ ਉਹਦਾ ਵੀ ਅਜੇ ਵੀ ਉਹਨਾਂ ਦੀ ਰਿਹਾਇਸ਼ ਦਾ ਉਹਨਾਂ ਦਾ ਜਗ੍ਹਾ ਉਹਨਾਂ ਅਜੇ ਆਪਣੇ ਕਿਉਂਕਿ ਰਜਿਸਟਰੀਆਂ ਉਹਦੇ ਨਾਂ ਹੋ ਚੁੱਕੀਆਂ ਨੇ ਕਬਜ਼ੇ ਉਹਨਾਂ ਦੇ ਨਾਂ ਤੇ ਨੇ ਉਹ ਕਬਜ਼ੇ ਇਸ ਤਰ੍ਹਾਂ ਨਹੀਂ ਛੱਡਣਗੇ ਕਿਉਂਕਿ ਰਜਿਸਟਰੀ ਉਹਨਾਂ ਦੇ ਨਾਂ ਤੇ ਆਲਰੇਡੀ ਹੋਈ ਹੋਈ ਹੈ ਜਿਹੜੀਆਂ ਉਹਨਾਂ ਨੇ 1883 ਜਾਂ 82 ਤੋਂ ਬਾਅਦ ਦੀਆਂ ਜਿਹੜੀਆਂ ਰਜਿਸਟਰੀਆਂ ਸੀ ਆਪਣੇ ਨਾਂ ਕਰਵਾ ਲਈਆਂ ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਜਗ੍ਹਾ ਅਲਾਟ ਕੀਤੀਆਂ ਤਾਂ ਉਹਨਾਂ ਨੇ ਆਪਣੇ ਨਾਂ ਦੇ ਬਾਅਦ ਕਰਵਾ ਲਈਆਂ ਹਾਂਜੀ ਨੈਕਸਟ ਇਸ ਸਰ ਵਰਿੰਦਰਪਾਲ ਸਿੰਘ ਜੀ ਵਰਿੰਦਰਪਾਲ ਸਿੰਘ ਜੀ ਅਨਮਿਊਟ ਕਰ ਲਓ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਣਕਾਰੀਆਂ ਵੀਰ ਜੀ ਬਹੁਤ ਖੂਬਸੂਰਤ ਮਿਲੀਆਂ ਤੇ ਲੋਕਾਂ ਨੂੰ ਇਸ ਤੋਂ ਹੀ ਅਸੀਂ ਜਾਣਕਾਰੀ ਦਵਾਣੀ ਹੈ ਕਿ ਜਿੰਨੇ ਵੀ ਸਰੋਵਰ ਦਾ ਪਾਣੀ ਜਿਹੜਾ ਬਾਹਰ ਨਿਕਲਦਾ ਹੈ ਤੇ ਜਿਸ ਤਰ੍ਹਾਂ ਅਸੀਂ ਪਾਣੀ ਨੂੰ ਅੰਮ੍ਰਿਤ ਸਮਝੀ ਜਾਂਦੇ ਜਿਹੜਾ ਜਲ ਹੈਗਾ ਉੱਥੇ ਸਰੋਵਰ ਦਾ ਤੇ ਉਹ ਆਫਟਰ ਆਲ ਕਿੱਥੇ ਜਾ ਕੇ ਵੇਸਟ ਹੁੰਦਾ ਤੇ ਉਸ ਨੂੰ ਅਸੀਂ ਅੰਮ੍ਰਿਤ ਨਾ ਸਮਝ ਕੇ ਗੁਰਬਾਣੀ ਨੂੰ ਅੰਮ੍ਰਿਤ ਸਮਝੀਏ ਜੋ ਕਿ ਨਾਮ ਬਾਣੀ ਨੂੰ ਅੰਮ੍ਰਿਤ ਸਮਝੀਏ
ਇਸ ਤੇ ਸਾਡਾ ਜ਼ੋਰ ਤੇ ਅਸਲ ਕੀ ਹੁੰਦਾ ਕਿ ਨਾਮ ਬਾਣੀ ਦੀ ਜਦ ਅਸੀਂ ਗੱਲ ਕਰਦੇ ਹਾਂ ਤੇ ਗੁਣਾਂ ਨੂੰ ਧਾਰਨ ਕਰਨ ਦੀ ਘੱਟ ਗੱਲ ਕਰਦੇ ਹਾਂ। ਜਿਹੜੇ ਰੱਬੀ ਗੁਣ ਹਨ, ਪ੍ਰੇਮ ਦਾ ਗੁਣ ਹੈ, ਨਿਰਵੈਰਤਾ ਦਾ ਗੁਣ ਹੈ, ਨਿਰਭਉਤਾ ਦਾ, ਦਇਆ ਦਾ, ਖਿਮਾ ਦਾ, ਇਹਨਾਂ ਤੇ ਵੀ ਅਸੀਂ ਵਿਚਾਰਾਂ ਕਰੀਏ ਤੇ ਬਹੁਤ ਚੰਗੀ ਹੋਏਗੀ, ਕਿਉਂਕਿ ਜੀਵਨ ਦਾ ਪੱਧਰ ਰੱਬੀ ਗੁਣਾਂ ਦੇ ਨਾਲ ਹੀ ਉੱਚਾ ਚੁੱਕਿਆ ਜਾਂਦਾ। ਤੇ ਮੈਂ ਇਹ ਬੇਨਤੀ ਕਰਾਂਗਾ ਕਿ ਇਹਨਾਂ ਦੇ ਉੱਪਰ ਵੀ ਆਪ ਜੀ ਵਿਸ਼ੇ ਰੱਖ ਕੇ ਸਾਰਿਆਂ ਨੂੰ ਜਾਣਕਾਰੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦੇ ਸੁਝਾਅ ਦਾ। ਔਰ ਆਪ ਜਿਵੇਂ ਕਹਿ ਰਹੇ ਹੋ ਕਿ ਆਪ ਕਿਉਂਕਿ ਅੱਜ ਪਹਿਲੀ ਵਾਰ ਜੁੜੇ ਹੋ, ਮੈਨੂੰ ਪਤਾ ਕਿ ਪੁਰਾਣੇ ਹੈਗੇ ਨੇ, ਲੇਕਿਨ ਮੈਂ ਸਿਰਫ ਇਹ ਕਿਹਾ ਵੀ ਅੱਜ ਕਲਾਸ ਨਾਲ ਪਹਿਲੀ ਵਾਰ ਜੁੜੇ ਨੇ। ਵਿਸ਼ੇ ਦੀ ਗੱਲਬਾਤ ਕਰਾਂਗੇ, ਅੱਜ ਪਹਿਲੇ ਦਿਨ ਆਏ, ਥੋੜੇ ਦਿਨ ਆ ਲੈਂਦੇ ਹੋ ਇਹਨਾਂ ਨੂੰ। ਨਹੀਂ, ਮੈਂ ਸਿਰਫ ਇਹ ਬੇਨਤੀ ਕਰਨੀ ਸੀ ਵੀ ਜਿਹੜਾ ਪਿਛਲਾ ਸਾਡੇ ਸਬਜੈਕਟ ਕਵਰ ਹੋ ਚੁੱਕੇ ਨੇ, ਅਗਰ ਆਪ ਜੀ ਕਿਸੇ ਵੇਲੇ ਸਮਾਂ ਕੱਢ ਕੇ ਉਹਨਾਂ ਵਿੱਚੋਂ ਕੋਈ ਵੀਡੀਓ ਸੁਣਨਾ ਚਾਹੋ ਤੇ ਉਹ ਜਿਹੜਾ ਸਾਡਾ ਯੂਟਿਊਬ ਚੈਨਲ ਹੈ ਸਿੱਖ ਮਿਸ਼ਨਰੀ ਕਾਲਜ ਗੁਰਮਤ ਕਲਾਸ ਦਾ, USA ਦਾ, ਉੱਥੇ ਸਾਰੀਆਂ ਪੁਰਾਣੀਆਂ ਵੀਡੀਓਜ਼ ਪਈਆਂ ਹੋਈਆਂ ਨੇ। ਟੌਪਿਕ ਵਾਈਜ਼ ਤੁਸੀਂ ਉਹਨਾਂ ਵਿੱਚੋਂ ਸਿਲੈਕਸ਼ਨ ਕਰਕੇ ਕੋਈ ਵੀ ਵੀਡੀਓ ਦੇਖ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰ ਜੀ, ਬੁੰਕਿਆਂ ਦੇ ਬਾਰੇ ਵੀਰ ਜੀ ਗੱਲ ਕਰ ਰਹੇ ਸਨ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੇਰੇ ਕੋਲ ਕੋਈ ਇਨਫੋਰਮੇਸ਼ਨ ਬੁੰਕੇ ਜਿਹੜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਹਨ, ਉੱਥੇ ਅੰਗਰੇਜ਼ਾਂ ਨੇ ਆਪਣੇ ਟਾਈਮ ਦੇ ਉੱਪਰ ਚਰਚ ਵੀ ਬਣਾਏ ਬੜੇ ਉੱਚੇ, ਜਿੱਥੇ ਘੰਟਾ ਘਰ ਹੈ, ਜਦੋਂ ਐਂਟਰੀ ਪੁਆਇੰਟ ਹੈ, ਇੱਥੇ ਇੱਕ ਬਹੁਤ ਵੱਡਾ ਜਿਹੜਾ ਹੈ ਉਹ ਇੱਕ ਚਰਚ ਵੀ ਸੀਗਾ, ਤੇ ਉੱਥੇ ਟਲ ਖੜਕਾਏ ਜਾਂਦੇ ਸਨ। ਉਹ ਇਹਦੇ ਸਾਰੇ ਤਕਰੀਬਨ ਇਹਨਾਂ ਨੇ ਇਨਸਰਕਲ ਕੀਤਾ ਹੋਇਆ ਸੀਗਾ ਬੁੰਗਿਆਂ ਨਾਲ ਔਰ ਚਰਚਾਂ ਦੇ ਨਾਲ, ਤੇ ਉਸਦੀ ਵੀ ਜਾਣਕਾਰੀ ਜਿਹੜੀ ਹੈ ਮੈਂ ਕੋਸ਼ਿਸ਼ ਕਰਾਂਗਾ ਕਿ ਸਮਾਂ ਮਿਲੇਗਾ ਤੇ ਆਪ ਜੀ ਦੇ ਨਾਲ ਉਹ ਜਾਣਕਾਰੀ ਵੀ ਸਾਂਝੀ ਕਰਾਂ। ਠੀਕ ਹੈ ਜੀ, ਧੰਨਵਾਦ ਸਰ ਹਰਜੀਤ ਸਿੰਘ ਜੀ। ਜੀ ਬਹੁਤ ਬਹੁਤ ਵਿਰਤਿੰਦਰ ਸਿੰਘ ਜੀ, ਫਿਰ ਆਪ ਜੀ ਦਾ ਔਰ ਬਾਕੀ ਸਾਰਿਆਂ ਦਾ ਵੀ ਜਿਹਨਾਂ ਨੇ ਅੱਜ ਹੋਰ ਜਾਣਕਾਰੀ ਸਾਨੂੰ ਦਿੱਤੀ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਜਿਹੜੇ ਵੀਰ ਭੈਣਾਂ ਸਾਡੇ ਵਿੱਚ ਸ਼ਾਮਿਲ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਸਾਡੇ ਨਾਲ ਜਾਣਕਾਰੀ ਹੈ। ਅਸੀਂ ਕਿਉਂਕਿ ਥੋੜ੍ਹਾ ਜਿਹਾ ਹਟ ਗਏ ਹਾਂ, ਜਿੰਨੀ ਕੁ ਜਾਣਕਾਰੀ ਸਾਨੂੰ ਮਿਲਦੀ ਹੈ ਸਾਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਹੋਰ ਜਾਣਕਾਰੀ ਆਪ ਜੀ ਪਾਸੋਂ ਲੈ ਰਹੇ ਹਾਂ। ਤੋ ਆਪ ਜੀ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੋ ਕੱਲ੍ਹ ਦੀ ਕਲਾਸ ਦੇ ਵਿੱਚ ਅਸੀਂ ਹਿਸਟਰੀ ਦੀ ਗੱਲ ਕਰਨੀ ਹੈ, ਇਤਿਹਾਸ ਚੱਲ ਰਿਹਾ ਪਿਆ। 1925 ਤੋਂ ਬਾਅਦ ਵੀ ਤਕਰੀਬਨ 1924 ਤੋਂ ਬਾਅਦ ਦਾ ਇਤਿਹਾਸ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ 47 ਤੱਕ ਦਾ। ਉਸ ਤੋਂ ਬਾਅਦ ਕਿਹੜੀਆਂ ਲਹਿਰਾਂ ਚੱਲੀਆਂ, ਕਿਹੜੀਆਂ ਲਹਿਰਾਂ ਦੇ ਵਿੱਚ ਹੋਇਆ, ਕਿੱਥੇ ਸਿੱਖਾਂ ਨੇ ਮਾਰ ਖਾਧੀ, ਸਿੱਖ ਕਿੱਥੇ ਧੋਖਾ ਖਾ ਗਏ, ਸਿੱਖਾਂ ਨਾਲ ਕਿੱਥੇ ਲੀਡਰਸ਼ਿਪ ਦੇ ਵਿੱਚ ਕਿੱਥੇ ਕਮਜ਼ੋਰੀਆਂ ਆਈਆਂ, ਇਹ 1947 ਤੋਂ ਪਹਿਲਾਂ ਸ਼ੁਰੂ ਹੋ ਗਈਆਂ ਸੀ। ਆਪਸੀ ਝਗੜੇ ਹੋਏ, ਤਕਰਾਰ ਹੋਇਆ, ਇਹ ਗੱਲਾਂ ਜਿਹੜੀਆਂ ਨੇ ਆਪਾਂ ਜ਼ਰੂਰ ਕੱਲ੍ਹ ਸਾਂਝੇ। ਇਤਿਹਾਸ ਪਤਾ ਹੋਣਾ ਚਾਹੀਦਾ, ਇਹ ਕਰਕੇ ਫਿਰ ਆਪਾਂ ਸਿੰਘ ਸਭਾ ਲਹਿਰ ਦਾ ਇਤਿਹਾਸ ਕਰਨਾ। ਆਪ ਜੀ ਵੱਲੋਂ ਹੁਕਮ ਹੋਇਆ ਹੋਇਆ ਵੀ ਸਿੰਘ ਸਭਾ ਲਹਿਰ ਦਾ ਇਤਿਹਾਸ ਜ਼ਰੂਰ ਕੀਤਾ ਜਾਵੇ, ਤਾਂ ਉਹ ਅਸੀਂ ਉਸ ਤੋਂ ਬਾਅਦ ਫਿਰ ਸ਼ੁਰੂ ਕਰਾਂਗੇ। ਮੈਂ ਕੱਲ੍ਹ ਕੋਸ਼ਿਸ਼ ਕਰਾਂਗਾ ਵੀ ਇਹਨੂੰ 1947 ਤੱਕ ਇਹਦੀ ਸਮਾਪਤੀ ਜਿਹੜੀ ਕਰ ਦਿੱਤੀ ਜਾਏ, ਇਸ ਇਤਿਹਾਸ ਹਿਸਟਰੀ ਦੀ ਜਿਹੜੀ ਸ਼ੋਰਟ ਵਿੱਚ ਗੱਲ ਕਰਕੇ, ਤਦ ਕਿ ਸਾਨੂੰ ਉਹ ਇਤਿਹਾਸ ਦੀ ਸਮਝ ਆ ਜਾਏ। ਪਰਸੋਂ ਸ਼ਬਦੀ ਵਿਚਾਰ ਜੋ ਭਾਵੇਂ ਅਸੀਂ ਔਖੇ ਸ਼ਬਦ ਚੁਣੇ ਹੋਏ ਹਨ, ਜਿਹਨਾਂ ਵਿੱਚੋਂ ਭਗਤ ਬਾਣੀ ਦੇ ਸ਼ਬਦਾਂ ਦੀ ਵਿਚਾਰ ਅਸੀਂ ਕਰ ਰਹੇ ਹਾਂ। ਅੱਜ ਕੱਲ੍ਹ ਭਗਤ ਕਬੀਰ ਜੀ ਦੇ ਸ਼ਬਦਾਂ ਦੀ ਵਿਚਾਰ ਸਾਡਾ ਚੱਲ ਰਹੀ ਹੈ, ਔਰ ਵੀਰ ਤੇਜਿੰਦਰ ਸਿੰਘ ਜੀ ਨੇ ਹੀ ਪਰਸੋਂ ਸ਼ਬਦ ਦੀ ਵਿਚਾਰ ਕਰਨੀ ਹੈ। ਇਹਨਾਂ ਦਾ ਜਿਹੜੇ ਸ਼ਬਦ ਇਹਨਾਂ ਨੂੰ ਭੇਜਿਆ ਹੋਇਆ ਆਲਰੇਡੀ, ਕੱਲ੍ਹ ਮੈਂ ਦੱਸ ਵੀ ਚੁੱਕਾ ਹਾਂ। ਸਨਿਚਰਵਾਰ ਨੂੰ ਹਿੰਦੂ ਤੁਰਕ ਕਹਾਂ ਤੇ ਆਏ, ਹਿੰਦੂ ਤੁਰਕ ਕਹਾਂ ਤੇ ਆਏ, ਹਿੰਦੂ ਤੁਰਕ ਕਹਾਂ ਤੇ ਆਏ, ਇਹ ਸ਼ਬਦ ਦੀ ਵਿਚਾਰ ਜਿਹੜੀ ਹੈ ਵੀਰ ਤੇਜਿੰਦਰ ਸਿੰਘ ਜੀ ਆਪ ਜੀ ਨਾਲ ਸਾਂਝੀ ਕਰਨਗੇ। ਤੇ ਸਨਿਚਰਵਾਰ ਕੈਪਟਨ ਜਸ਼ਪਾਲ ਸਿੰਘ ਜੀ ਪ੍ਰੈਜੈਂਟੇਸ਼ਨ ਹੈ ਉਹਨਾਂ ਦੀ PPT, ਉਹ ਸਾਡੇ ਨਾਲ ਸਾਂਝੇ ਹੋਣਗੇ। ਸੋਮਵਾਰ ਸਾਡਾ ਸਵਾਲ ਜਵਾਬ ਦਾ ਸੈਸ਼ਨ ਹੁੰਦਾ ਹੈ, ਮੰਗਲਵਾਰ ਗੌੜੀ 52 ਭਗਤ ਕਬੀਰ ਜੀ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ, ਗਿਆਨੀ ਅੰਮ੍ਰਿਤਪਾਲ ਸਿੰਘ ਜੀ ਉਹ ਸਾਡੇ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਤੋ ਨੈਕਸਟ ਕਲਾਸ ਵਿੱਚ ਵੀਰ MP ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੋ ਸਲੋਕ ਹਨ, ਸਲੋਕ 12 ਦੇ ਵਧੀਕ ਸਿਰਲੇਖ ਹੇਠ ਸਲੋਕ ਮਹਿਲਾ 9, ਉਹਨਾਂ ਦੀ ਵਿਚਾਰ ਸਾਡੇ ਨਾਲ ਸਾਂਝੀ ਕਰਨਗੇ। ਵੀਰਵਾਰ ਸਾਹਿਬ ਚਰਨਜੀਤ ਸਿੰਘ ਜੀ ਆਸਾ ਕੀ ਵਾਰ ਦੀ ਵਿਚਾਰ ਕਰਦੇ ਹਨ। ਸ਼ੁੱਕਰਵਾਰ ਨੂੰ ਸਾਹਿਬ ਗੁਰਦੀਪ ਸਿੰਘ ਜੀ ਨੌਵੇਂ ਪਾਤਸ਼ਾਹ ਜੀ ਦੀ ਬਾਣੀ, ਔਰ ਸਿੱਚੜਾ ਫਿਰ ਆਸਾ ਕੀ ਵਾਰ ਦੀ ਵਿਚਾਰ ਹੁੰਦੀ ਹੈ। ਸੋਮਵਾਰ ਅਸੀਂ ਫਿਲੋਸਫੀ ਦਾ ਵਿਸ਼ਾ ਆਪ ਜੀ ਦੇ ਨਾਲ ਸਾਂਝਾ ਕਰਦੇ। ਕਲਾਸ ਦਾ ਸਮਾਂ ਭਾਰਤੀ ਸਮੇਂ ਮੁਤਾਬਕ ਉਹ 8 ਹੈ, ਜੋ ਸਾਡਾ ਸੈਂਟਰਲ ਟਾਈਮ ਜਿਹੜਾ ਹੈ ਉਹ 9:30 ਹੈ, ਈਸਟਰਨ ਟਾਈਮ 10:30 ਹੈ,
ਜਿਹੜਾ ਪੈਸੀਫਿਕ ਟਾਈਮ ਹੈ ਉਹ 2 ਘੰਟੇ ਹੋਰ ਪਿੱਛੇ ਨੂੰ ਚਲੇ ਜਾਈਏ, ਅਸੀਂ 7:30 ਦਾ ਟਾਈਮ ਜਿਹੜਾ ਹੈ ਉਸ ਕਲਾਸ ਦਾ ਹੈ, ਲਗਭਗ 15-16 ਮਿੰਟ ਬਾਅਦ ਕਲਾਸ ਜਿਹੜੀ ਹੈ ਸ਼ੁਰੂ ਹੋ ਜਾਏਗੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਹੋਈਆਂ ਭੁੱਲਾਂ ਦੀ ਆਪ ਪਾਸੋਂ ਕਿਵਾਂ ਮੰਗ ਰਿਹਾ ਹਾਂ, ਮਾਫ਼ੀ ਮੰਗ ਰਿਹਾ ਜੀ। ਇਹ ਜੇਕਰ ਇਹਦੇ ਬਾਰੇ ਹੋਰ ਖੋਜ ਕਿਸੇ ਨੂੰ ਨਹੀਂ ਮਿਲਦੀ ਹੋਵੇ ਹੰਸਲੀ ਬਾਰੇ, ਤਾਂ ਉਹ ਕਿਰਪਾ ਕਰਕੇ ਜਾਂ ਦਰਬਾਰ ਸਾਹਿਬ ਦੇ ਪਾਣੀਆਂ ਬਾਰੇ ਸਾਨੂੰ ਲਿਖਣ ਦੀ ਜਾਂ ਭੇਜਣ ਦੀ ਜ਼ਰੂਰ ਖੇਚਲ ਕਰਨਾ, ਤਦ ਕਿ ਅਸੀਂ ਵੀ ਹੋਰ ਕੁਛ ਸਿੱਖ ਸਕੀਏ, ਹੋਰ ਨਵੀਆਂ ਚੀਜ਼ਾਂ ਦਾ ਵੀ ਸਾਨੂੰ ਪਤਾ ਲੱਗ ਸਕੇ। ਆਪ ਜੀ ਨੂੰ ਬੇਨਤੀ ਕਰ ਰਿਹਾ ਹਾਂ, ਥੋੜ੍ਹਾ ਥੋੜ੍ਹਾ ਜ਼ੋਰ ਤੁਸੀਂ ਵੀ ਲਾਓ, ਕੋਈ ਨਵੀਂ ਚੀਜ਼ ਮਿਲਦੀ ਹੈ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰ ਦਿਓ, ਸ਼ੇਅਰ ਕਰ ਦਿਓ, ਤਦ ਕਿ ਅਸੀਂ ਉਹਦੇ ਨਾਲ ਹੋਰ ਕੁਛ ਸਿੱਖ ਲਈਏ ਅਤੇ ਆਪ ਜੀ ਨਾਲ ਅੱਗੋਂ ਵਾਸਤੇ ਅਸੀਂ ਹੋਰ ਤਿਆਰੀ ਕਰਕੇ ਆਪ ਜੀ ਨਾਲ ਸਾਂਝੀ ਕਰ ਸਕੀਏ, ਕਿਉਂਕਿ ਅਸੀਂ ਆਪ ਸਿੱਖਿਆਰਥੀ ਹਾਂ ਔਰ ਤੁਹਾਡੇ ਕੋਲੋਂ ਸਿੱਖਣਾ, ਜੋ ਤੁਸੀਂ ਸਾਨੂੰ ਦੱਸੋਗੇ ਕੋਈ ਚੀਜ਼ਾਂ ਸਾਨੂੰ ਪਤਾ ਲੱਗ ਜਾਂਦੀਆਂ ਹਨ। ਆਪ ਜੀ ਕਿਰਪਾ ਕਰਨੀ ਜੀ, ਜ਼ਰੂਰ ਸਾਨੂੰ ਦੱਸਣ ਦੀ ਖੇਚਲ ਕਰਨੀ, ਤਦ ਕਿ ਇਹ ਇੱਕ ਵਿਸ਼ਾ ਜਿਹੜਾ ਅੱਜ ਪਹਿਲੀ ਵਾਰੀ ਅਸੀਂ ਛੂਹਿਆ ਇਹੋ ਜਿਹਾ ਵਿਸ਼ਾ ਜਿਹਦੀ ਖੋਜ ਮੰਗਦਾ ਹੈ, ਔਰ ਤਰਿੰਦਰ ਸਿੰਘ ਵੀਰ ਜੀ ਨੇ ਬਹੁਤ ਖੋਜ ਕਰਕੇ ਅੱਜ ਸਾਡੇ ਨਾਲ ਸਾਂਝਾ ਕੀਤਾ ਹੈ ਵਿਸ਼ਾ। ਧੰਨਵਾਦ ਜੀ ਸਾਰਿਆਂ ਦਾ, ਹੋਈਆਂ ਭੁੱਲਾਂ ਦੀ ਖਿਮਾ ਜੀ, ਪਿਆਰ ਸਾਹਿਤ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਸਰ, ਜਗੀਰ ਸਿੰਘ ਜੀ ਨੇ ਹੈਂਡ ਰੇਜ਼ ਕੀਤਾ, ਇੱਕ ਮਿੰਟ ਉਹਨਾਂ ਦੀ ਗੱਲ ਸੁਣ ਲੈਂਦੇ। ਹਾਂਜੀ ਜਗੀਰ ਸਿੰਘ ਜੀ ਬੋਲੋ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਡਾਕਟਰ ਸਰੂਪ ਸਿੰਘ ਅਲੱਗ ਜੀ ਨੇ ਹਰਿਮੰਦਰ ਸਾਹਿਬ ਦਰਸ਼ਨ ਕਿਤਾਬ ਲਿਖੀ ਹੈ ਜੀ, ਉਹਦੇ ਵਿੱਚ ਉਹ ਲਿਖਿਆ ਵੀ ਇਹਨਾਂ ਹੰਸਲੀਆਂ ਦੁਆਰਾ 15,000 ਵਰਗ ਸਵੱਛ ਜਲ ਸਰੋਵਰ ਵਿੱਚ ਪੈਂਦਾ ਜੀ ਰੋਜ਼, 1,00,000 ਲੀਟਰ ਸਰੋਵਰ ਸਾਹਿਬ ਵਿੱਚੋਂ ਰੋਜ਼ ਜਲ ਲੈ ਕੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਨੂੰ ਸੰਗਤਾਂ ਵੱਲੋਂ ਅੰਮ੍ਰਿਤ ਵੇਲੇ ਤੇ ਬਾਅਦ ਦੁਪਹਿਰ ਬਕਾਇਦਾ ਇਸ਼ਨਾਨ ਕਰਾਇਆ ਜਾਂਦਾ ਹੈ। ਇਹੀ ਕਾਰਨ ਹੈ ਕਿ ਇਤਨੇ ਵੱਡੇ ਕੰਪਲੈਕਸ ਵਿੱਚ ਇੱਕ ਕਣ ਵੀ ਮਿੱਟੀ ਦਾ ਕਚਰਾ ਕਿਤੇ ਵੀ ਨਜ਼ਰ ਨਹੀਂ ਆਉਂਦਾ। ਹਰਿਮੰਦਰ ਦਰਸ਼ਨ ਦੇ ਨਾਂ ਤੇ ਕਿਤਾਬ ਹੈ ਉਹਨਾਂ ਦੀ, ਸਰੂਪ ਸਿੰਘ ਅਲੱਗ ਦੀ, ਤੇ ਸਾਡੀ ਕਲਾਸ ਦਾ ਸਿਸਟਮ ਜਦੋਂ ਖਤਮ ਹੁੰਦਾ ਤਾਂ ਅਸੀਂ ਉਦੋਂ ਜਾ ਕੇ ਅਖੀਰ ਤੇ ਹੈਂਡ ਰੇਜ਼ ਕਰ ਦਿੰਦੇ ਹਾਂ, ਕਈ ਵਾਰੀ ਫਿਰ ਸਵਾਲ ਰਹਿ ਜਾਂਦੇ, ਜਦੋਂ ਸਵਾਲ ਰਹਿ ਜਾਂਦੇ ਆ ਫਿਰ ਗੁੱਸਾ ਵੀ ਲੱਗਦਾ ਵੀ ਸਾਡਾ ਸਵਾਲ ਰਹਿ ਗਿਆ, ਸਾਡਾ ਸਵਾਲ ਨਹੀਂ ਲਿਆ। ਪਰ ਮੈਂ ਬੇਨਤੀ ਕਰਾਂਗਾ ਜਦ ਮਨ ਚ ਕੋਈ ਵੀ ਸਵਾਲ ਹੋਵੇ ਤਾਂ ਕਿਰਪਾ ਕਰਕੇ ਹੈਂਡ ਪਹਿਲਾਂ ਰੇਜ਼ ਕਰ ਦਈਏ, ਅਸੀਂ ਬਾਕੀਆਂ ਦੇ ਸਮੇਂ ਦੀ ਵੰਡ ਕਰ ਸਕੀਏ, ਉਸ ਮੁਤਾਬਕ ਅਸੀਂ ਜਵਾਬ ਜਿਹੜੇ ਹਨ ਉਹ ਦੇ ਸਕੀਏ ਜੀ। ਧੰਨਵਾਦ ਜੀ ਸਾਰਿਆਂ ਦਾ, ਇੱਕ ਵਾਰ ਫਿਰ ਹੋਈਆਂ ਭੁੱਲਾਂ ਦੀ ਖਿਮਾ ਮੰਗ ਰਿਹਾ ਹਾਂ। ਫਤਿਹ ਦੀ ਸਾਂਝ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।